गुड इवनिंग रूप जी। गुड इवनिंग फारूख जी, कैसे हो? बिल्कुल ठीक ठाक। तुहाडा पूरा नाम रूप खटकर है ना? मेरा पूरा नाम वैसे था रूपेश्वर कौर खटकर है। रूपेश्वर कौर ही कहते हैं डॉक्यूमेंट्स, तो रूपेश्वर कौर ही है, पर ओदा सारे मतलब क्योंकि हुण इंडस्ट्री च आउण करके तो फिर अपना नाम जिहड़ा सी ओह थोड़ा छोटा रखना पैणा सी, इंडस्ट्री नाम रखना सी तो रूप खटकर रख लिया। अच्छा, रूपेश की पूरा नाम एपेरल लफ्ज की दसेरा ईश्वर कौर, रूपेश्वर, रूप ईश्वर, मतलब ईश्वर दा रूप। वाह, क्या खूबसूरत नाम, पोएटिक नाम है। असल च मेरे नाना जी सी ना, वो काफी फेमस पेंटर सी, पोएट सी, ते राइटर सी, उन्हां दा नाम सी ईश्वर। ता फिर उन्हां ने अपने बच्चियां दा सारयां दा नाम, मेरियां मेरी मदर दा नाम सी अरुणेश्वर कौर, मेरी मासी दा नाम ईश्वर, तरुणेश्वर, ललितेश्वर, सो इदां सारे ईश्वर चलदा रहा। सो ऑल नेम आर लाइक पोएटिक, रदीप काफिया जैसे होता है। और आपके वाले साहब कॉमरेड दर्शन, उनका क्या तारुफ है? नाम कॉमरेड दर्शन खटकर है क्योंकि वो इस लहर च होण करके तो फिर नाम दे मोरे कॉमरेड ला दिंदे आ। सो इस करके वो भी मतलब लिखदे आ, ही इज अ पोएट एज वेल एंड ही इज अ लीडर एज वेल, कम्युनिस्ट लीडर। वाओ। अच्छा रूप जी, आप बड़ी पॉपुलर हुई जब पूरे बर्रे सगीर में एक जंग की फिजा थी और आपने पोइट्री के जरिए, पंजाबी पोइट्री के जरिए, खुसूसन सूफिया इकराम की और अमन की पोइट्री को एक इंस्ट्रूमेंट ऑफ पीस बनाया, ये ख्याल कहाँ से आया आपको? मतलब 2-3 साल पहले जब ये मामला शुरू हुआ। असल च कुछ निजी कारण करके मैं इस सारे कवितावां वाले जड़े सारा पक्ष है उस तो दूर सी कुछ चेर दे लई, सो आई वाज इन माय फोन। ता उस तो बाद फिर जब मैं थोड़ा कुछ जिंदगी थोड़ी स्टेबल हुई तो मैं सोचा कि नहीं, मैं मतलब ये तो मेरी रूह दी खुराक है, बोलना मेरी खुराक है, एक्सप्रेस करना, कविता पढ़नी, लिखनी, ये सारा कुछ जड़ा हैगा सारा कुछ मेरी खुराक है। तो मतलब जे मैं अपने आप इदा बंद करके रखूंगी तो मतलब बहुत औखा हो जाएगा मेरे लिए। फिर इस सब तो पहला मैंने लगता मैं संतराम उदासी जी की जी रचना सी बहुत टाइम पहला, मैंने लगता 2017 मैं वो पहला पढ़ी सी, फिर देखिया लोगों का वधिया रिस्पोंस आया तो फिर मेरा उत्साह वधिया, तो फिर मैं उस तो बाद फिर उदो हले ये जरा थोड़ा जहा जंग वर्गा माहौल बॉर्डर के उत्ते आह क्रिएट होया सी जदों थोड़ा जहा, तो उस वे लोकराज जी की तारिक गुजर जी की मैं कविता पढ़ी सी, तो फिर मैं क्या चल मैं इन ही बोल दी हाँ, मैं वो बोली तो लोगों ने बहुत पसंद की, तो उस तो बाद सिलसिला रुकिया ही नहीं। अच्छा रूप जी, आप बड़ी पॉपुलर हैं बरतानिया में, पाकिस्तान में, हिंदुस्तान में, जहां जहां पंजाबी रहता है, हिंदी बोलने वाला सुनने वाला, उर्दू बोलने वाला सुनने वाला, तो आप जैसे लोग अगर मजीद आप पैदा करें इस कॉन्सेप्ट को कि ये जो अमन की और इंसानियत की बात है, तो ये कितना बड़ा काम है। आपको पता है आप कितनी पॉपुलर है पाकिस्तान में? जी मेनू अमन के हवाले से, जी जी मेनू कई ने दसिया के उथे लोकी पसंद करदे आ। मतलब जदों मैं यह चीज शुरू की सी मेरे दिमाग च उदों कोई खास कोई मैं चीज लैके नहीं सी चली, यह सह सुभाव मतलब अंदरों ही आया कि असी मतलब जेडे बहुत पॉपुलर जेडे कवि आ उन्हां नू पढ़दे आ, ते बहुत सारे लोग जेडे अगे नहीं आ सकते है ना, अगे आए नहीं है पर लिखते बहुत वधिया, जे उन्हां नू मौका मिलिया हुंदा तो वह पॉपुलर कवि नालों बहुत वधिया कर सकते सीगे। सो इस करके मैं क्या भी चलो कले पंजाब दे नहीं, आपां पाकिस्तान दे भी कवर करदे जिहड़े उधरले लोग है ना उधर लिखते हैं, तो फिर मैं उन्हां दी रचना पढ़ी आ, इधर दी रचना पढ़ी आ, तो मैनूं लग्या वो उर्दू च लिखते हैं तो साडे लोग उर्दू तो नहीं पढ़ सकते, जे मैं इस जबान च पढ़ूंगी पंजाबी च बोल के पढ़ूंगी तो वो समझ जरूर सकते हैं। सो इदा यह चीज मैं एक्सचेंज की। अच्छा ये बात मुझे यकीनन मेरा ईमान है कि आपको वाली साहब से मिली, आपने बात की के वो लोग जो पॉपुलर नहीं है, यानी कि हमारे यहाँ पॉपुलरिज्म को और हुक्मरानों की तारीख को और हुक्मरानों को बड़े लोगों को बड़ा समझा जाता है, आपके वाले साहब तो कॉमरेड है, कॉमरेड दर्शन खटकर, तो ये उनकी तरबियत है। हाँ जी बिल्कुल, मैं असल च मैनू लगता है मैं बचपन तो सारा कुछ देखती आ रही हूँ, मैं कल भी एक लाइव सी ते मैं ओदे विच यह जिक्र किया सी के यह सारिया चीजा जड़ियां हैगियां ने यह मतलब मेरे जन्म तो पहला ही मैनू मैं यह महसूस कर सकती हूँ, लाइक जो मेरे मदर प्रेगनेंट हो गए जिदा, तो मतलब वह चीजा मैं उदों तो ही मैं लगता मेरे बिच ने सारा कुछ, तो नैचुरली मतलब मेरे जन्म तो पहला दी ने सारा कुछ, तो मैं वो चीजा सुनिया बाद जो मेरा जन्म होया उस तो बाद मैं सारा कुछ देखिया, पापा का
ਘਰੇ ਬਾਕੀ ਜਿਹੜੇ ਸੀਗੇ ਲੀਡਰਸ ਹੋਰ ਉਹਨਾਂ ਦਾ ਆਉਣਾ, ਘਰੇ ਕਵੀਆਂ ਦਾ ਆਉਣਾ, ਉਹਨਾਂ ਦੀਆਂ ਮਹਿਫਲਾਂ ਹੋਣੀਆਂ, ਕਵੀ ਦਰਬਾਰ ਹੋਣੇ, ਪਾਪਾ ਹੋਣਾ ਨਾਲ ਕੋਈ ਪ੍ਰੋਟੈਸਟ ਹੈ ਉੱਥੇ ਜਾਣਾ, ਕਿਉਂਕਿ ਮੈਂ ਛੋਟੀ ਸੀ, ਇਕੱਲਾ ਬੱਚਾ ਸੀ ਤਾਂ ਮੈਨੂੰ ਜਿੱਥੇ ਜਾਣਾ ਉੱਥੇ ਮੈਨੂੰ ਨਾਲ ਲੈ ਕੇ ਜਾਂਦੇ ਸੀਗੇ। ਪਾਪਾ ਨੇ ਸਟੇਜ ਤੇ ਬਹਿਣਾ, ਮੈਨੂੰ ਯਾਦ ਆ ਇੱਕ ਵਾਰ ਮੰਮੀ ਦੱਸ ਰਹੇ ਸੀ ਕਿ ਪਾਪਾ ਸਟੇਜ ਦੇ ਉੱਤੇ ਸੀ ਤਾਂ ਮੈਂ ਕਿਹਾ ਮੈਂ ਪਾਪਾ ਦੇ ਕੋਲੇ ਬਹਿਣਾ ਆ ਜਾ ਕੇ, ਤਾਂ ਫਿਰ ਮੈਂ ਪਾਪਾ ਦੇ ਕੋਲੇ ਜਾ ਕੇ ਸਟੇਜ ਤੇ ਬੈਠੀ, ਤਾਂ ਉਦੋਂ ਪਾਪਾ ਨੇ ਸਪੀਚ ਦੇਣੀ ਸੀ ਤਾਂ ਮੈਂ ਉੱਥੇ ਬੈਠ ਕੇ ਸਾਰਿਆਂ ਦੀਆਂ ਸਪੀਚਾਂ ਸੁਣੀਆਂ। ਛੋਟੀ ਜਿਹੀ ਹੁੰਦੀ ਸੀ, ਮੈਨੂੰ ਲੱਗਦਾ 4-5 ਸਾਲ ਦੀ ਹੋਊਂਗੀ। ਕਿਸ ਸ਼ਹਿਰ ਦੀ ਗੱਲ ਹੈ ਇਹ? ਮੈਨੂੰ ਸ਼ਹਿਰ ਤਾਂ ਨਹੀਂ ਯਾਦ, ਕਿਉਂਕਿ ਕਾਫੀ ਜਗ੍ਹਾ ਦੇ ਉੱਤੇ ਇਹ ਸਾਰੀਆਂ ਹੁੰਦੀਆਂ, ਕਿਸੇ ਦਾ ਸ਼ਰਧਾਂਜਲੀ ਸਮਾਗਮ ਹੈ, ਕਿਸੇ ਦਾ ਕੁਛ ਏਦਾਂ ਹੈਗਾ, ਤਾਂ ਜਿੱਥੇ ਜਾਣਾ ਤਾਂ ਫਿਰ ਪੇਰੈਂਟਸ ਨੇ ਨਾਲ ਲੈ ਕੇ ਜਾਣਾ। ਤਾਂ ਮਤਲਬ ਉਹ ਇਹੋ ਜਿਹਾ ਟਾਈਮ ਸੀ ਕਿ ਮੈਨੂੰ ਜਿਹੜੇ ਉਹ ਨਾਰੇ ਲਗਾਉਂਦੇ ਸੀ ਨਾ, ਮੈਨੂੰ ਸਾਰੇ ਨਾਰੇ ਵੀ ਯਾਦ ਸੀ ਛੋਟੀ ਜਿਹੀ ਨੂੰ, ਵੀ ਫਲਾਣਾ ਕਹਿ ਕੇ, ਵੀ ਫਲਾਣੇ ਤੇਰੀ ਸੋਚ ਤੇ ਪੈਰਾਂ ਦਿਆਂਗੇ ਠੋਕ ਕੇ, ਮਤਲਬ ਏਦਾਂ ਸਾਰੇ ਨਾਰੇ ਮੈਨੂੰ ਛੋਟੀ ਹੁੰਦੀ ਨੂੰ ਬਹੁਤ ਯਾਦ। ਮਸ਼ਹੂਰ ਨਾਰਾ ਕਿਹੜਾ ਜਿਹੜਾ ਯਾਦ ਹੈ ਜਾਂ ਦਿਲਚਸਪ ਹੈ? ਇੱਕ ਸਾਡਾ ਕਾਮਰੇਡ ਸੀ, ਕਾਮਰੇਡ ਸੰਘਾ ਜੀ ਹੋਏ ਨੇ, ਤਾਂ ਉਹਨਾਂ ਦੀ ਇਸੇ ਇਹ ਜਿਹੜਾ ਇਹ ਟਾਈਮ ਸੀ ਜਿਹੜਾ ਤੁਹਾਨੂੰ ਪਤਾ ਮੈਨੂੰ ਪਤਾ, ਉਸ ਟਾਈਮ ਦੇ ਡਿਊਰਿੰਗ ਉਹਨਾਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਸੀਗਾ। ਤੇ ਫਿਰ ਉਸ ਟਾਈਮ ਦੇ ਉੱਤੇ ਜਦੋਂ ਅਸੀਂ ਉਹਨਾਂ ਦੀ ਬਰਸੀ ਦੇ ਉੱਤੇ ਹਰ ਸਾਲ ਜਾਇਆ ਕਰਨਾ, ਤਾਂ ਉਦੋਂ ਬਰਸੀ ਤਾਂ ਫਿਰ ਉਹਨਾਂ ਦੇ ਘਰ ਦੇ ਕੋਲ, ਫਿਰ ਏਦਾਂ ਪੂਰੇ ਪਿੰਡ ਵਿੱਚ ਏਦਾਂ ਨਿਕਲਣਾ, ਸਾਰੇ ਲੋਕਾਂ ਨੇ ਬਰਸੀ ਦੇ ਵੇਲੇ ਇਕੱਠਾ ਉਹ ਜਿਹੜਾ ਕੱਢਦੇ ਹੁੰਦੇ ਆ, ਤਾਂ ਉਦੋਂ ਫਿਰ ਕਹਿੰਦੇ ਹੁੰਦੇ ਸੰਗਿਆ ਤੇਰੀ ਸੋਚ ਤੇ ਪੈਰਾਂ ਦਿਆਂਗੇ ਠੋਕ ਕੇ, ਤਾਂ ਫਿਰ ਏਦਾਂ ਕਰਕੇ ਫਿਰ ਉਹ ਨਾਰਾ ਸੀਗਾ। ਅੱਛਾ ਦਰਸ਼ਨ ਜੀ, ਆਪਣਾ ਰੂਪ ਜੀ, ਤੁਸੀਂ ਆਪਣੇ ਪਿਤਾ ਜੀ ਦੀ ਇੱਕ ਬੜੀ ਦਿਲਚਸਪ ਗੱਲ ਸੁਣਾਈ ਸੀ, ਮੇਰਾ ਦਿਲ ਕਰਦਾ ਮੈਂ ਉਹਦੇ ਤੇ ਲਿਖਾਂ ਕਿ ਜਦੋਂ ਉਹ ਅੰਡਰਗਰਾਊਂਡ ਸਨ ਤੇ ਤੁਹਾਨੂੰ ਨਹੀਂ ਸੀ ਪਤਾ ਕਿ ਤੁਹਾਡੇ ਪਿਤਾ ਜੀ ਨੂੰ ਕੀ ਗੱਲ ਹੈ, ਜ਼ਰਾ ਦੁਬਾਰਾ ਸੁਣਾਓ, ਸਾਰੇ ਹਜ਼ਾਰਾਂ ਲੱਖਾਂ ਲੋਕ ਦੇਖਣਗੇ ਸੁਣਨਗੇ। ਅਸਲ ਦੇ ਵਿੱਚ ਉਹ ਮੈਂ ਉਹਨਾਂ ਦੀ ਇੱਕ ਕਿਤਾਬ ਹੈ, ਤਾਂ ਉਹਦੇ ਵਿੱਚ ਜਦੋਂ ਪਾਪਾ ਬਾਰੇ ਕਿਤਾਬ ਛਾਪਣੀ ਸੀ ਤਾਂ ਉਹਦੇ ਵਿੱਚ ਸਾਰਿਆਂ ਨੂੰ ਸਾਨੂੰ ਕਿਹਾ ਗਿਆ ਸੀਗਾ ਵੀ ਤੁਸੀਂ ਵੀ ਕੁਛ ਲਿਖੋ, ਤਾਂ ਜ਼ਾਹਿਰ ਜੀ ਗੱਲ ਹੈ ਮੈਂ ਤਾਂ ਲਿਖਣਾ ਹੀ ਸੀਗਾ। ਤਾਂ ਉਹਦੇ ਵਿੱਚ ਮੈਂ ਇਸ ਚੀਜ਼ ਦਾ ਪਹਿਲੀ ਵਾਰ ਜ਼ਿਕਰ ਕੀਤਾ ਸੀਗਾ ਪਬਲੀਕਲੀ ਕਿ ਜਦੋਂ ਮੈਂ ਛੋਟੀ ਜਿਹੀ ਹੁੰਦੀ ਸੀ ਤਾਂ, ਕਿਉਂਕਿ ਇਕੱਲਾ ਬੱਚਾ ਹੋਣ ਕਰਕੇ ਮੈਨੂੰ ਇਹ ਮਹਿਸੂਸ ਹੁੰਦਾ ਪਰਸਨਲੀ ਤੌਰ ਤੇ ਵੀ ਜੇ ਕਿਸੇ ਨੇ ਕਿਸੇ ਨੂੰ ਟਾਰਗੇਟ ਕਰਨਾ, ਕਿਸੇ ਨੇ ਆਪਣੀ ਦੁਸ਼ਮਣੀ ਕੱਢਣੀ, ਉਹਨੂੰ ਨੀ ਦੁਸ਼ਮਣ, ਉਹਦੇ ਨਾਲ ਦੁਸ਼ਮਣੀ ਨਹੀਂ ਕੱਢੂਗਾ, ਉਹਦੇ ਬੱਚਿਆਂ ਨਾਲ ਦੁਸ਼ਮਣੀ ਕੱਢੂਗਾ, ਉਹਦੇ ਬੱਚਿਆਂ ਨੂੰ ਨੁਕਸਾਨ ਕਰ ਦੋ, ਅਗਲੇ ਦਾ ਆਪਣੇ ਆਪ ਨੁਕਸਾਨ ਹੋ ਜਾਂਦਾ। ਸੋ ਇਸ ਕਰਕੇ ਮਤਲਬ ਇਹ ਬੜਾ ਅਜੀਬ ਜਿਹਾ ਟਾਈਮ ਸੀ, ਤਾਂ ਪਾਪਾ ਨੇ ਕਦੇ ਕਦਾਈ ਘਰੇ ਆਉਣਾ, ਬਹੁਤ ਲੇਟ ਆਉਣਾ ਘਰੇ, ਤਾਂ ਜੇ ਆਉਣਾ ਤਾਂ ਉਦੋਂ ਰਾਤ ਨੂੰ ਬਹੁਤ ਲੇਟ ਰਾਤ ਨੂੰ ਜਾਂ ਅਰਲੀ ਮਾਰਨਿੰਗ ਘਰੇ ਆਉਣਾ, ਕਿਉਂਕਿ ਉਹ ਟਾਈਮ ਇਹੋ ਜਿਹਾ ਸੀਗਾ ਵੀ ਉਹ ਕੋਈ ਟਾਰਗੇਟ ਨਾ ਕਰ ਸਕੇ। ਤਾਂ ਜਦੋਂ ਕਦੇ ਕਿੰਨੇ ਕਿੰਨੇ ਚਿਰ ਬਾਅਦ ਪਾਪਾ ਨੇ ਆਉਣਾ, ਹੁਣ ਜਾਂ ਤਾਂ ਫਿਰ ਬੰਦਾ ਰੋਜ਼ ਨਾਲ ਰਹਿੰਦਾ ਰਹੇ ਤਾਂ ਫਿਰ ਤੁਹਾਨੂੰ ਪਤਾ ਵੀ ਇਹ ਮੇਰੇ ਮੰਮੀ ਹੈ, ਮੇਰੇ ਡੈਡੀ ਆ, ਜਦੋਂ ਹੁਣ ਇਨਸਾਨ ਕਿੰਨੇ ਕਿੰਨੇ ਚਿਰ ਬਾਅਦ ਆ ਰਿਹਾ, ਤਾਂ ਫਿਰ ਮੈਨੂੰ ਇਹ ਦੇਖੇ ਹੈ ਅੰਕਲ ਆਉਂਦੇ ਆ ਕਦੇ, ਤਾਂ ਮਤਲਬ ਕਿੰਨੀ ਦੇਰ ਬਾਅਦ ਜਾ ਕੇ ਪਤਾ ਲੱਗੇ ਵੀ ਅੰਕਲ ਪਾਪਾ ਹੀ ਨੇ। ਇਨਕਲਾਬੀ ਦੀ ਬੇਟੀ ਹੈ ਨਾ ਜੀ, ਜੀ ਜੀ, ਇਹ ਇਨਕਲਾਬੀ ਦੀ ਬੇਟੀ ਇਨਕਲਾਬੀ ਜਾਣ ਸਕਦਾ ਜਾਂ ਜਿਹਨੇ ਇਨਕਲਾਬ ਨੂੰ ਪੜਿਆ ਹੋਏ, ਜਿਹੜਾ ਸਟਰਗਲ ਕਰਦਾ ਹੋਏ ਕੋਲੈਕਟਿਵ ਰਾਈਟਸ ਵਾਸਤੇ। ਤੇ ਤੁਹਾਡੇ ਪਿਤਾ ਜੀ ਜਿਹੜੇ ਕਾਮਰੇਡ ਦਰਸ਼ਨ ਖੱਟਰ ਨੇ, ਉਹ ਕਿਹੜੀ ਪਾਰਟੀ ਐਕਟਿਵਿਸਟ ਨੇ? ਉਹ ਸੀਪੀਆਈ ਡੈਮੋਕ੍ਰੇਸੀ, ਨਿਊ ਡੈਮੋਕ੍ਰੇਸੀ ਦੇ। ਆਈ ਸੀ। ਔਰ ਤੁਹਾਡਾ ਜ਼ਿਲ੍ਹਾ ਜਿਹੜਾ ਪਟਿਆਲਾ ਹੈ? ਜੀ ਜੀ, ਮੇਰੀ ਪਰਵਰਿਸ਼ ਹੈ, ਮੇਰਾ ਬੈ ਬਰਥ ਪਟਿਆਲੇ ਦਾ ਆ, ਤੇ ਕਿਉਂਕਿ ਮੇਰੇ ਮਦਰ ਜਿਹੜੇ ਸੀ ਉਹ ਕੰਮ ਸਰਕਾਰੀ ਨੌਕਰੀ ਕਰਦੇ ਸੀ, ਤਾਂ ਉਹ ਪਟਿਆਲੇ ਯੂਨੀਵਰਸਿਟੀ ਦੇ ਵਿੱਚ ਨੌਕਰੀ ਕਰਦੇ ਸੀ ਤੇ ਪਾਪਾ ਹੋਲ ਟਾਈਮਰ ਸੀ। ਪਟਿਆਲੇ ਦੀਆਂ 2-3 ਚੀਜ਼ਾਂ ਬੜੀਆਂ ਮਸ਼ਹੂਰ ਨੇ, ਪੰਜਾਬੀ ਜੁੱਤੀ ਬੜੀ ਮਸ਼ਹੂਰ ਹੈ ਨਾਲੇ, ਪਟਿਆਲਾ ਉਦਾਂ ਵੀ ਬਹੁਤ ਖੂਬਸੂਰਤ ਹੈ, ਪਟਿਆਲੇ ਦੇ ਮਹਿਲਾਤ ਬੜੇ ਖੂਬਸੂਰਤ ਨੇ, ਪਟਿਆਲੇ ਦੇ ਨਵਾਬ ਬੜੇ ਮਸ਼ਹੂਰ ਨੇ ਪਟਿਆਲਾ ਦੇ। ਔਰ ਤੁਹਾਡਾ ਜਿਹੜਾ ਪਿੰਡ ਹੈ ਪਟਿਆਲੇ ਦੇ ਨਾਲ, ਉਹ ਭਗਤ ਸਿੰਘ ਦੇ ਪਿੰਡ ਦੇ ਕਰੀਬ ਹੈ? ਪਟਿਆਲੇ ਦੇ ਨਾਲ ਨੀ, ਉਹ ਹੈਗਾ ਨਵਾਂ ਸ਼ਹਿਰ, ਡਿਸਟ੍ਰਿਕਟ ਨਵਾਂ ਸ਼ਹਿਰ, ਹੁਣ ਉਹਨੂੰ ਸ਼ਹੀਦ ਭਗਤ ਸਿੰਘ ਨਗਰ ਕਹਿੰਦੇ ਆ, ਤਾਂ ਉੱਥੇ ਕਹਿੰਦੇ ਨੇ ਉਹਨੂੰ ਸ਼ਹੀਦ ਭਗਤ ਸਿੰਘ ਨਗਰ, ਨਗਰ ਭਗਤ ਸਿੰਘ ਦੇ ਨਾਮ ਦੇ ਉੱਤੇ ਸ਼ਹੀਦ ਭਗਤ ਸਿੰਘ ਨਗਰ ਕਹਿੰਦੇ ਆ ਉਹਨੂੰ ਹੁਣ, ਤਾਂ ਉੱਥੇ ਮੇਰੇ ਦਾਦਕੇ ਉੱਥੇ ਆ। ਆਈ ਸੀ। ਤੇ ਉਹ ਉੱਥੇ ਮੋਨੂਮੈਂਟ ਵੀ ਬਣਾਏ ਨੇ ਸ਼ਹਿਰ ਚ ਭਗਤ ਸਿੰਘ ਦੇ ਹਵਾਲੇ, ਪਿੰਡ ਦੇ ਨਾਲ ਖਟਕੜ ਕਲਾਂ ਜਿਹੜਾ ਪਿੰਡ ਹੈਗਾ ਉੱਥੇ ਭਗਤ ਸਿੰਘ ਦਾ ਜਿਹੜਾ ਹੈਗਾ ਬੁੱਤ ਸਟੈਚੂ ਹੈਗਾ, ਤੇ ਮਿਊਜ਼ੀਅਮ ਬਣਾਇਆ ਹੋਇਆ ਉਹਨਾਂ ਦਾ। ਆਈ ਸੀ। ਇਹ ਦੱਸੋ ਕਿ ਤੁਸੀਂ ਜਦੋਂ ਪੋਇਟਰੀ ਕਰਦੇ ਹੋ ਤੇ ਤੁਹਾਨੂੰ ਜ਼ਿਆਦਾ ਰਿਸਪਾਂਸ ਕਿਹੜੀ ਕਮਿਊਨਿਟੀ, ਕਿਸ ਏਜ ਦੇ ਲੋਕ ਕਰਦੇ ਨੇ? ਕਿਉਂਕਿ ਮੈਂ ਦੇਖਿਆ ਪਾਕਿਸਤਾਨ ਚ ਬੜੇ ਲੋਕ ਤੁਹਾਨੂੰ ਪਸੰਦ ਕਰਦੇ ਨੇ, ਬੜੇ ਪਾਪੂਲਰ ਹੋ, ਤੇ ਤੁਹਾਡਾ ਕੀ ਫੀਡਬੈਕ ਹੈ? ਮੈਨੂੰ ਇਹ
ਮੈਨੂੰ ਲੱਗਦਾ ਹੈ ਜ਼ਿਆਦਾਤਰ ਲੋਕੀ ਜੇ ਉਮਰ ਦੇ ਹਿਸਾਬ ਨਾਲ ਕਹੀਏ ਤਾਂ ਮੈਨੂੰ ਲੱਗਦਾ ਹੈ ਕਿ 40s 50s ਤੋਂ ਅੱਗੇ ਤੱਕ ਵਾਲੇ ਸਾਰੇ ਉਹ ਹੈਗੇ ਆ, ਯੰਗ ਬਹੁਤ ਘੱਟ ਹੈ। ਇਹਦਾ ਰੀਜ਼ਨ ਕੀ ਹੈ ਹੁਣ ਮੈਨੂੰ ਪਤਾ ਨਹੀਂ ਵੀ ਮਤਲਬ ਕੀ ਹੈ, ਜਾਂ ਤਾਂ ਅੱਜ ਕੱਲ੍ਹ ਹੁਣ ਬਹੁਤ ਕੁਛ ਪਰੋਸਿਆ ਜਾ ਰਿਹਾ ਤੇ ਲੋਕੀ ਉਹ ਚੀਜ਼ਾਂ ਜ਼ਿਆਦਾ ਦੇਖਦੇ ਆ, ਪਰ ਫਿਰ ਵੀ ਆਪਾਂ ਨੂੰ ਇਹ ਲੱਗਦਾ ਵੀ ਕਦੇ ਨਾ ਕਦੇ ਤਾਂ ਉਹ ਟਾਈਮ ਆਊਗਾ ਜਦੋਂ ਸਾਰੇ ਇਸ ਚੀਜ਼ ਵੱਲ ਨੂੰ ਵੀ ਹੋਣਗੇ। ਖੈਰ ਐਨੀਵੇਸ, ਮੈਨੂੰ ਲੱਗਦਾ ਮੈਨੂੰ ਮੈਨੂੰ ਪਾਕਿਸਤਾਨ ਤੋਂ ਬਹੁਤ ਪਿਆਰ ਮਿਲਿਆ। ਮੈਨੂੰ ਇੰਨੀ ਉਮੀਦ ਨਹੀਂ ਸੀ ਕਿ ਮੈਨੂੰ ਇੰਨਾ ਪਿਆਰ ਮਿਲੂਗਾ, ਕਿ ਜਿਹੜੀਆਂ ਹੌਲੀ ਜਿਹੜੀਆਂ ਕਵਿਤਾਵਾਂ ਪੜ੍ਹੀਆਂ ਤਾਰਿਕ ਗੁੱਜਰ ਜੀ ਤੋਂ ਬਾਅਦ, ਫਿਰ ਬਹੁਤ ਚੰਗੇ ਤੁਹਾਡੇ ਉੱਥੋਂ ਦੇ ਸ਼ਾਇਰ, ਕਈਆਂ ਨੇ ਮੈਨੂੰ ਕੰਟੈਕਟ ਕੀਤਾ ਕਿ ਤੁਸੀਂ ਸਾਡੀ ਪੜ੍ਹ ਸਕਦੇ, ਮੈਂ ਉਹਨਾਂ ਦੀ ਪੜ੍ਹੀ ਤੇ ਉਹ ਮੈਂ ਹੁਣ ਹੁਣ ਵੀ ਹੁਣ ਤੱਕ ਵੀ ਲਾਈਵ ਚ ਪੜ੍ਹਦੀ ਹੁੰਦੀ ਹਾਂ, ਤਾਂ ਇਹ ਸਾਰਾ ਆਦਾਨ ਪ੍ਰਦਾਨ ਹੁੰਦਾ ਹਾਲੇ ਵੀ ਕਵਿਤਾਵਾਂ ਦਾ। ਸੋ ਜ਼ਿਆਦਾਤਰ ਮੈਨੂੰ ਲੱਗਦਾ ਵੀ ਮਿਡਲ ਏਜ ਵਾਲੇ ਜਿਹੜੇ ਹੈਗੇ ਲੋਕੀ ਉਹ ਸੁਣ। ਮਿਡਲ ਏਜ, ਅੱਛਾ ਮੈਂ ਤੁਹਾਨੂੰ ਇੱਕ ਚੀਜ਼ ਸ਼ੇਅਰ ਕਰਦਾ ਜਾਵਾਂ, ਮੇਰੀ ਕਿਤਾਬ ਹੈ 32 ਲੋਕਾਂ ਨਾਲ ਮੁਲਾਕਾਤ, ਜਿਹੜੇ ਚ ਬਿਰਜ ਭੁੱਟੋ ਵੇ, ਇੰਦਰ ਗੁਜਰਾਲ ਜੀ ਨੇ, ਔਰ ਇਹ ਚ ਤੁਰਕੀ ਦੇ ਇੱਕ ਲੀਡਰ ਬੁਲੰਦ ਐਜਵਤ ਨੇ, ਬੜੇ ਲੋਕ ਨੇ, ਤੇ ਔਰ ਪਾਕਿਸਤਾਨ ਦੇ ਲੀਡਰ, ਸ਼ਾਇਰ, ਔਰ ਇਹ ਚ ਮੈਂ ਇੱਕ ਹਿੰਦੁਸਤਾਨ ਚ ਮੇਰੇ ਇੱਕ ਦੋਸਤ ਨੇ ਹਰਬਚਨ ਸਿੰਘ ਖਰਬਿੰਦਾ, ਅੱਛਾ ਤੇ ਔਰ ਸ਼ੁਰੂ ਚ ਮੈਂ ਇੱਕ ਜੁਮਲਾ ਲਿਖਿਆ, ਖੁਸ਼ਵੰਤ ਸਿੰਘ ਤੇ ਵੀ ਲਿਖਿਆ ਮੈਂ ਔਰ ਇਹ ਚ, ਔਰ ਸੋਭਾ ਸਿੰਘ ਚੁੱਕਿਆ ਸਰਗੋਧਾ ਤੋਂ ਸਨ, ਅਸੀਂ ਸਰਗੋਧਾ ਤੋਂ ਆਵਾਂ, ਇਹ ਸੋਭਾ ਸਿੰਘ ਜਿਹੜਾ ਇਹਨਾਂ ਨੂੰ ਕਿਹਾ ਜਾਂਦਾ ਸੀ ਅੱਧੀ ਦਿੱਲੀ ਦਾ ਮਾਲਕ, ਦਿੱਲੀ ਸਾਰਾ ਸੋਭਾ ਸਿੰਘ ਨੇ ਬਣਾਇਆ ਸੀ, ਕਨਾਟ ਪਲੇਸ ਤੇ ਨਵਾਂ ਦਿੱਲੀ, ਔਰ ਆਪ ਹੀ ਉਹ ਤੁਹਾਨੂੰ ਪਤਾ ਹੈ ਖੁਸ਼ਵੰਤ ਸਿੰਘ ਛੋਟੇ ਜਿਹੇ ਘਰ 'ਚ ਰਹਿੰਦੇ ਸਨ, ਤੇ ਮੈਂ ਉਹਦੇ ਸ਼ੁਰੂ 'ਚ ਇੱਕ ਜੁਮਲਾ ਲਿਖਿਆ ਕਿ ਹਿੰਦੁਸਤਾਨ 'ਚ ਤੁਹਾਡਾ ਇੱਕ ਸਿੱਖ ਦੋਸਤ ਹੋਵੇ ਤੇ ਤੁਹਾਨੂੰ ਦੋਸਤ ਬਣਾਉਣ ਦੀ ਲੋੜ ਨਹੀਂ, ਇਹ ਮੈਂ ਜੁਮਲਾ ਲਿਖ, ਸਹੀ ਗੱਲ ਸਹੀ ਗੱਲ। ਅੱਛਾ ਇਸੇ ਤਰ੍ਹਾਂ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਾਂ, ਜਿਹੜੇ ਮੇਰੇ ਦੋਸਤ ਹਿੰਦੁਸਤਾਨ ਤੋਂ ਆਉਂਦੇ ਨੇ, ਕੋਈ ਆਏ ਹਿੰਦੁਸਤਾਨ ਤੋਂ, ਯੂਪੀ ਤੋਂ ਆਏ, ਪੰਜਾਬ ਤੋਂ ਆਏ, ਲਾਹੌਰ ਦੀ ਗੱਲ ਮੈਂ ਜ਼ਰੂਰ ਕਰਾਂਗਾ, ਉਹ ਇਹ ਵੇਖਦੇ ਨੇ ਕਿ ਇੱਥੇ ਦੁਕਾਨਾਂ ਤੇ ਪੈਸਾ ਵੀ, ਅਗਰ ਕੋਈ ਸ਼ਾਪਿੰਗ ਕਰਨ ਤੇ ਉਹ ਕਹਿੰਦੇ ਨੇ ਨਹੀਂ ਸਰਦਾਰ ਜੀ, ਯੂਜੂਲੀ ਅੱਜ ਕੱਲ੍ਹ ਤਾਂ ਚੁੱਕੇ ਸਰਦਾਰ ਜੀ ਆਉਂਦੇ ਨੇ, ਸਰਦਾਰ ਲੋਕ ਆਪਣੀ ਜ਼ਿਆਰਤਾਂ ਕਰਨ, ਆਪਣੇ ਜਿਹੜੇ ਪੰਜਾ ਸਾਹਿਬ ਜਾਂ ਨਨਕਾਣਾ ਸਾਹਿਬ, ਤੇ ਇਹ ਜਿਹੜੀ ਇਹ ਜਿਹੜਾ ਪੁਆਇੰਟ ਆਫ ਵਿਊ ਹੈ, ਇਹ ਆਮ ਮੀਡੀਆ ਨਹੀਂ ਪਹੁੰਚਾਉਂਦਾ, ਉਹ ਵਾਇਲੈਂਸ ਦਾ, ਵਾਰ ਦਾ, ਨਫ਼ਰਤ ਦਾ, ਉਹ ਦੇਖ ਕੇ ਹੈਰਾਨ ਹੋ ਜਾਂਦੇ ਨੇ, ਇੰਝ ਮੇਰੇ ਨਾਲ ਵੀ ਹੁੰਦਾ ਹਿੰਦੁਸਤਾਨ ਵਿੱਚ ਕਿ ਜਿਹੜੀ ਇੱਕ ਪਿਆਰ ਦੀ ਇੱਕ ਦੁਨੀਆਂ ਉੱਥੇ ਵੀ ਆਬਾਦ ਹੈ, ਤੇ ਇਸ ਦੁਨੀਆਂ ਨੂੰ ਮੈਂ ਇਮਾਨਦਾਰੀ ਨਾਲ ਤੁਹਾਨੂੰ ਟ੍ਰਿਬਿਊਟ ਪੇਸ਼ ਕਰਨਾ ਚਾਹੁੰਦਾ ਕਿ ਤੁਹਾਡੀ ਪੋਇਟਰੀ ਨੇ, ਔਰ ਤੁਹਾਡੀ ਜਿਵੇਂ ਤੁਸੀਂ ਉਹਨੂੰ ਜਿਸ ਅੰਦਾਜ਼ ਨਾਲ ਪੇਸ਼ ਕੀਤਾ ਹੈ ਸੋਸ਼ਲ ਮੀਡੀਆ ਤੇ, ਦਿਸ ਇਜ਼ ਅ ਬਿਗ ਬ੍ਰਿਜ, ਬਿਗ ਬ੍ਰਿਜ ਹੈ, ਵੈਰੀ ਇਫੈਕਟਿਵ ਬ੍ਰਿਜ ਬਿਟਵੀਨ ਪੀਸ ਐਂਡ ਪੀਸ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਅੱਛਾ ਉਹ ਮੈਂ ਦੂਜੀ ਗੱਲ ਇਹ ਪੁੱਛਣਾ ਹੈ ਕਿ ਤੁਸੀਂ ਲੰਡਨ ਕਿਦੋਂ ਤੋਂ ਹੋ? ਮੈਂ ਲੰਡਨ 2011 ਤੋਂ। ਅੱਛਾ ਤੁਸੀਂ ਇੱਥੇ ਫਿਲਮ ਵਿੱਚ ਕੰਮ ਵੀ ਕੀਤਾ? ਹਾਂਜੀ, ਚੱਲ ਮੇਰਾ ਪੁੱਤ। ਅੱਛਾ ਕੀ ਇਹ ਫਿਲਮ, ਜ਼ਰਾ ਦੱਸੋ। ਉਹ ਹੈਗੀ ਜਿਹੜੇ ਇਮੀਗ੍ਰੈਂਟਸ ਆਉਂਦੇ ਆ ਹਨਾ ਰੋਜ਼ਗਾਰ ਦੀ ਭਾਲ ਦੇ ਵਿੱਚ, ਤਾਂ ਕੀ ਮਤਲਬ ਕਠਿਨਾਈਆਂ ਉਹਨਾਂ ਨੂੰ ਇੱਥੇ ਸਾਹਮਣਾ ਕਰਨਾ ਪੈਂਦਾ, ਇੱਥੇ ਓਪਰੇ ਦੇਸ਼ ਦੇ ਵਿੱਚ ਆ ਕੇ, ਪਰਦੇਸ਼ 'ਚ ਆ ਕੇ ਉਹਨਾਂ ਨੂੰ ਕੀ ਕੁਛ ਸਹਿਣਾ ਪੈਂਦਾ ਆ ਤੇ ਕਿੱਦਾਂ ਡਰ ਡਰ ਕੇ ਰਹਿਣਾ ਪੈਂਦਾ, ਤੇ ਉਹ ਉਹਦੇ ਬਾਰੇ ਜਿਹੜੀ ਹੈਗੀ ਆ ਉਹ ਸਾਰੀ ਫਿਲਮ ਬਣੀ ਹੋਈ ਹੈ। ਉਹ ਰਿਲੀਜ਼ ਹੋ ਗਈ ਹੈ? ਹਾਂਜੀ ਹਾਂਜੀ, ਚੱਲ ਮੇਰਾ ਪੁੱਤ ਰਿਲੀਜ਼ ਹੋ ਚੁੱਕੀ ਹੈ, ਤਾਂ ਉਸ ਤੋਂ ਬਾਅਦ ਉਹਦਾ ਇੱਕ ਸੀਕੁਅਲ ਬਣਾਇਆ ਸੀ ਇਹਨਾਂ ਨੇ ਚੱਲ ਮੇਰਾ ਪੁੱਤ 2, ਤਾਂ ਉਹ ਰਿਲੀਜ਼ ਹੋਈ ਸੀ ਪਰ ਕੋਰੋਨਾ ਵਾਇਰਸ ਕਰਕੇ ਉਹ ਸਾਰਾ ਥੋੜੀ ਪ੍ਰੋਬਲਮ ਹੋ ਗਈ, ਤਾਂ ਹੋਪਫੁਲੀ ਸ਼ਾਇਦ ਰੀ-ਰਿਲੀਜ਼ ਕਰਨ। ਤੇ ਚੱਲ ਮੇਰੇ ਪੁੱਤ 'ਚ ਤੁਹਾਡਾ ਕੀ ਕੈਰੈਕਟਰ ਹੈ? ਮੇਰਾ ਕੈਰੈਕਟਰ ਹੈ ਜਿਹੜੀ ਹੀਰੋਇਨ ਹੈ ਫਿਲਮ ਦੀ, ਸਿਮੀ ਚਾਹਲ, ਉਹਦੀ ਰੂਮਮੇਟ ਦਾ। ਅੱਛਾ ਰੂਮਮੇਟ ਹੋ, ਔਰ ਤੁਸੀਂ ਉੱਥੇ ਇਮੀਗ੍ਰੈਂਟ ਦਾ ਰੋਲ ਅਦਾ ਕੀਤਾ ਹੈ ਰਿਚ? ਹਾਂਜੀ। ਤੁਹਾਡਾ ਆਪ ਤੁਸੀਂ ਖੁਦ ਇਮੀਗ੍ਰੈਂਟ ਹੋ ਰਿਚ ਬਣੇ, ਕੈਰੈਕਟਰ ਤੁਹਾਡਾ ਕੀ ਹੈ? ਸਿਮੀ ਦਾ ਮਤਲਬ ਐਸ ਸੱਚ ਉਹਨਾਂ ਨੇ ਇਦਾਂ ਦਿਖਾਇਆ ਨਹੀਂ, ਪਰ ਇਹੀ ਦਿਖਾਇਆ ਵੀ ਕੁੜੀਆਂ ਇੱਧਰ ਦੀਆਂ ਹੀ ਨੇ ਤੇ ਜਿਹੜੇ ਮੁੰਡੇ ਹੈਗੇ ਆ ਉਹ ਇਮੀਗ੍ਰੈਂਟਸ ਹੈਗੇ ਆ, ਉਹ ਪਹਿਲਾਂ ਨਵੇਂ ਆਏ ਲੱਗਦੇ ਆ, ਫੌਜੀ ਆ ਉਹ। ਅੱਛਾ ਇਹ ਜਿਹੜੀ ਪੰਜਾਬੀ ਫਿਲਮ ਹੈ ਚੱਲ ਮੇਰੇ ਪੁੱਤ, ਇਹ ਹਿੰਦੁਸਤਾਨ ਵਿੱਚ ਵੀ ਵੇਖੀ ਜਾਏ, ਇਹ ਵੇਖੀ ਗਈ ਹੈ ਜਾਂ ਇੰਗਲੈਂਡ ਦੇ ਸਿਨੇਮਿਆਂ 'ਚ ਸਿਰਫ? ਨਹੀਂ, ਸਾਰੇ ਆਲ ਆਫ ਦਾ ਵਰਲਡ, ਸਾਰੇ ਪਾਸੇ ਦੇਖੀ ਹੈ। ਹੁਣ ਵੀ ਇੱਥੇ ਪਿਟਾਰਾ ਟੀਵੀ ਦੇ ਉੱਤੇ ਉਹ ਦਿਖਾ ਰਹੇ ਸੀ, ਮੈਨੂੰ ਕੱਲ ਪਰਸੋਂ ਵੀ ਕਿਸੇ ਨੇ ਮੈਸੇਜ ਭੇਜਿਆ ਵੀ ਹਾਲੇ ਤੱਕ ਵੀ ਦਿਖਾਈ ਜਾਂਦੇ ਆ, ਤਾਂ ਪਿਟਾਰਾ ਟੀਵੀ ਤੇ ਹਲੇ ਵੀ ਆ ਰਹੀ ਹੈ। ਇੰਡੀਆ ਵਿੱਚ ਤਾਂ ਚੱਲ ਰਹੀ, ਮੈਨੂੰ ਪਤਾ ਨਹੀਂ ਕਿ ਪਾਕਿਸਤਾਨ 'ਚ ਆ ਰਹੀ ਕਿ ਨਹੀਂ, ਪਰ ਐਨੀਵੇਜ਼ ਉਹ ਐਮਾਜ਼ਨ ਪ੍ਰਾਈਮ ਦੇ ਉੱਤੇ ਅਵੇਲੇਬਲ ਹੈ। ਅੱਛਾ ਐਮਾਜ਼ਨ ਤੇ ਅਵੇਲੇਬਲ ਹੈ? ਐਮਾਜ਼ਨ ਹਾਂਜੀ। ਔਰ YouTube ਤੇ ਨਹੀਂ ਹੈ ਅਜੇ? YouTube ਤੇ ਮੈਨੂੰ ਲੱਗਦਾ ਸ਼ਾਇਦ ਕਈਆਂ ਨੇ ਥੋੜੇ ਕੱਟ ਕੱਟ ਕੇ ਪਾਈ ਹੋਈ ਹੈ, ਅਪਲੋਡ ਕੀਤੀ ਹੈ, ਪਰ ਉਹ ਗੱਲ ਫਿਰ ਬਣਦੀ ਨਹੀਂ। ਅੱਛਾ
अच्छा रूप जी, दसो तुहाडे जिहड़े तुहाडी पोलिटिकल फिकर की है, एक लफ्ज विच दो लफ्ज, जिवें तुहाडे वालिद साहब ने, पिता जी ने, वो कॉमरेड ने, ते तुसीं वी अपने आप नूं कॉमरेड ही समझदे हो? मैं हालांकि मैनू पापा जी ने जिन्नी क पापा नूं ज्ञान हैगा उहनां नूं तां मैं एनसाइक्लोपीडिया कहिंदी हुंदी आं, मिस्टर गूगल, मैनूं ओनी समझ है नहीं। ਤਾਂ ਮਤਲਬ ਮੈਂ ਮੈਨੂੰ ਲੱਗਦਾ ਮੈਂ ਸ਼ੁਰੂ ਤੋਂ ਜਿਹੜੀਆਂ ਨੋਰਮਲ ਰੈਗੂਲਰ ਐਕਟੀਵਿਟੀ ਸੀ ਘਰ ਦੇ ਵਿੱਚ ਆਉਣਾ ਜਾਣਾ ਇਹ ਸਾਰਾ ਕੁਛ, ਇਹ ਕੁਛ ਤਾਂ ਦੇਖਿਆ, ਪਰ ਮੈਂ ਇੰਨੀ ਡੀਪ ਇਹਦੇ ਵਿੱਚ ਗਈ ਨਹੀਂ। ਪਰ ਹਾਂ ਤੁਸੀਂ ਕਹਿ ਲਓ ਕਿ ਪ੍ਰੋ ਕਮਿਊਨਿਸਟ ਪ੍ਰੋਗਰੈਸਿਵ ਹਿਊਮੈਨੀਟੇਰੀਅਨ, ਤੁਸੀਂ ਇੱਦਾਂ ਕੁਛ ਵੀ ਕਹਿ ਨਾਮ ਦੇ ਸਕਦੇ ਹੋ। ਹਾਂ ਇੱਕ ਪ੍ਰੋਗਰੈਸਿਵ ਜਿਹੜਾ ਉਹ ਹਿਊਮੈਨੀਟੇਰੀਅਨ ਤੇ ਜ਼ਰੂਰ ਹੁੰਦਾ ਨਾ, ਹਿਊਮਨਿਸਟ। ਅੱਛਾ ਦੱਸੋ ਕਿ ਤੁਸੀਂ ਬੁੱਲੇ ਸ਼ਾਹ ਨੂੰ ਵੀ ਪੜ੍ਹਦੇ ਹੋ, ਅਮਰਤਾ ਪ੍ਰੀਤਮ ਨੂੰ ਵੀ ਪੜ੍ਹਦੇ ਹੋ, ਅੱਜ ਦੇ ਪਾਕਿਸਤਾਨ ਦੇ, ਹਿੰਦੁਸਤਾਨ ਦੇ ਪੰਜਾਬੀ ਸ਼ਾਇਰਾਂ ਨੂੰ ਵੀ ਪੜ੍ਹਦੇ ਹੋ, ਔਰ ਬਰਤਾਨੀਆ ਦੇ ਅੰਦਰ ਵੀ ਕਾਫੀ ਪੰਜਾਬੀ ਸ਼ਾਇਰ ਰਹਿੰਦੇ ਨੇ, ਉਹਨਾਂ ਦੇ ਨਾਲ ਵੀ ਤੁਹਾਡਾ ਰਾਬਤਾ ਰਹਿੰਦਾ? ਹਾਂਜੀ, ਮੇਰਾ ਰਾਬਤਾ ਹੈਗਾ, ਤੇ ਪਹਿਲਾਂ ਮੈਂ ਜਾਂਦੀ ਹੁੰਦੀ ਸੀ ਇੱਥੇ, ਜਿਹੜੇ ਉਹਨਾਂ ਦੇ ਕਵੀ ਦਰਬਾਰ ਹੁੰਦੇ ਸੀ, ਉਹਨਾਂ ਦੇ ਜਦੋਂ ਇਕੱਠੇ ਹੁੰਦੇ ਸੀ, ਉਹ ਹਲੇ ਹੁਣ ਥੋੜੇ ਚਿਰ ਤੋਂ ਨਹੀਂ ਗਈ ਕੁਛ ਰੁਝੇਵਿਆਂ ਕਰਕੇ, ਪਰ ਮੈਂ ਇੰਟਰਸਟ ਸਾਰਿਆਂ ਨਾਲ ਹੈਗੀ। ਅੱਛਾ ਮੈਂ ਅਗਲੀਆਂ ਗੱਲਾਂ ਬਾਅਦ ਵਿੱਚ ਕਰਾਂਗਾ, ਪਹਿਲੇ ਮੈਂ ਤੁਹਾਡੇ ਕੋਲ ਅਮਰਤਾ ਪ੍ਰੀਤਮ ਜੀ ਦੀ ਕੁਝ ਸ਼ਾਇਰੀ ਸੁਣਨਾ ਚਾਹਾਂਗਾ, ਕਵਿਤਾ। ਤੁਹਾਨੂੰ ਪਤਾ ਕਵਿਤਾ ਸਾਡੀ ਪਾਕਿਸਤਾਨ ਦੀ ਇੱਕ ਬੜੀ ਸੋਹਣੀ ਐਕਟਰੈਸ ਦਾ ਫਿਲਮੀ ਨਾਮ ਵੀ ਹੈ, ਹੁਣ ਫਿਲਮਾਂ ਛੱਡ ਚੁੱਕੀ ਹੈ, ਕੈਨੇਡਾ 'ਚ ਹੁੰਦੀ ਹੈ, ਉਹਦਾ ਨਾਂ ਕਵਿਤਾ ਹੈ। ਅਤੇ ਕਿਉਂਕਿ ਮੈਂ ਅਮਰਤਾ ਪ੍ਰੀਤਮ ਜੀ ਨੂੰ ਦਿੱਲੀ 'ਚ ਮਿਲਦਾ ਰਿਹਾ ਜਦੋਂ ਮੈਂ ਕਾਲਜ ਪੜ੍ਹਦਾ ਹਾਂ, ਅਤੇ ਹਿੰਦੁਸਤਾਨ ਬੜਾ ਜਾਂਦਾ ਸਾਂ, ਅਤੇ ਉਦੋਂ ਮੈਨੂੰ ਯਾਦ ਹੈ ਹੌਜ਼ ਖਾਸ ਮੈਂ ਉਹਨਾਂ ਨੂੰ ਮਿਲਣ ਜਾਣਾ, ਅਤੇ ਉਹਨਾਂ ਨੇ ਮੇਰੇ ਤੇ ਕਾਲਮ ਵੀ ਲਿਖਿਆ ਸੀ, ਤੇ ਇਮਰੋਜ਼ ਜੀ ਉਹਨਾਂ ਦੇ ਨਾਲ ਜਿਹੜੇ ਰਹਿੰਦੇ ਸਨ, ਉਹਨਾਂ ਦੇ ਸਾਥੀ। ਤੇ ਉਹ ਜਿਸ ਵੇਲੇ ਮੈਂ ਜਾਣਾ, ਤੇ ਮੈਂ ਪੀਪਲਸ ਪਾਰਟੀ ਸਾਂ, ਬੇਨਜੀ ਭੁੱਟੋ ਉਸ ਲੀਡਰ ਬਣ ਰਹੀ ਸੀ, ਭੁੱਟੋ ਸਾਹਿਬ ਨੂੰ ਫਾਂਸੀ ਹੋ ਗਈ ਸੀ, ਤੇ ਪਤਾ ਕੀ ਕਹਿੰਦੇ ਸਨ ਇਮਰੋਜ਼ ਜੀ? ਉਹ ਪੀਪਲੀ ਆਇਆ ਹੀ ਕਿਆ। ਤੇ ਮੈਂ ਅਮਰਤਾ ਜੀ ਦੀ ਕੋਈ ਖੂਬਸੂਰਤ ਜੀ ਜਿਹੜੀ ਤੁਹਾਨੂੰ ਪਸੰਦ ਹੋਵੇ ਬਹੁਤ, ਉਹ ਸੁਣਾਓ ਹਾਂ ਜ਼ਰਾ, ਫਿਰ ਅਗਲੀ ਗੱਲਾਂ ਕਰਦੇ ਹਾਂ। ਉਹਨਾਂ ਦੀ ਜਿਹੜੀ ਕਾਫੀ ਫੇਮਸ ਜਿਹੜੀ ਉਹਨਾਂ ਦੀ ਰਚਨਾ ਹੈਗੀ ਆ, ਅੱਜ ਆਖਾਂ ਵਾਰਿਸ ਸ਼ਾਹ ਨੂੰ। ਸੋ ਹੋ ਸਕਦਾ ਕਿ ਕਈ ਵਾਰ ਪੜ੍ਹਨ ਦੇ ਵਿੱਚ ਕਿਤੇ ਕੋਈ ਗਲਤੀ ਹੋਏ ਤਾਂ ਮੈਨੂੰ, ਨੋ ਪ੍ਰੋਬਲਮ, ਆਈ ਟ੍ਰਾਈ ਕਿ ਮੈਂ, ਨੋ ਪ੍ਰੋਬਲਮ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਹੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉੱਠ ਦਰਦ ਮੰਦਾ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ, ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ, ਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ, ਇਸ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਫੁੱਟਿਆ ਜ਼ਹਿਰ, ਗਿੱਟ ਗਿੱਟ ਚੜੀਆਂ ਲਾਲੀਆਂ ਫੁੱਟ ਫੁੱਟ ਚੜਿਆ ਕਹਿਰ, ਵਿਹੋ ਵਲਸੀ ਵਾ ਫਿਰ ਵਣ ਵਣ ਵਗੀ ਜਾ, ਉਹਨੇ ਹਰ ਇੱਕ ਵਾਂਸ ਦੀ ਵੰਜਲੀ ਦਿੱਤੀ ਨਾਗ ਬਣਾ, ਪਹਿਲਾਂ ਡੰਗ ਮਦਾਰੀਆਂ ਮੰਤਰ ਗਏ ਗਵਾਚ, ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ, ਲਾਗਾਂ ਕੀਲੇ ਲੋਕ ਮੂੰਹ ਬਸ ਫਿਰ ਡੰਗ ਹੀ ਡੰਗ, ਪੱਲੋ ਪੱਲੀ ਪੰਜਾਬ ਦੇ ਨੀਲੇ ਪੈ ਗਏ ਅੰਗ, ਗਲਿਓਂ ਟੁੱਟੇ ਗੀਤ ਫਿਰ ਤਰਕਲਿਓਂ ਟੁੱਟੀ ਤੰਦ, ਤ੍ਰਿੰਜਣੋਂ ਟੁੱਟੀਆਂ ਸਹੇਲੀਆਂ ਚਰਖੜੇ ਘੂਕਰ ਬੰਦ, ਸਣੇ ਸੇਜ ਦੇ ਬੇੜੀਆਂ ਲੁੱਡਣ ਦਿੱਤੀਆਂ ਰੋੜ, ਸਣੇ ਡਾਲੀਆਂ ਪੀਂਘ ਅੱਜ ਪਿੱਪਲਾਂ ਦਿੱਤੀ ਤੋੜ, ਜਿੱਥੇ ਵੱਜਦੀ ਸੀ ਫੂਕ ਪਿਆਰ ਦੀ ਵੇ ਉਹ ਵੰਜਲੀ ਗਈ ਗਵਾਚ, ਰਾਂਝੇ ਦੇ ਸਭ ਵੀਰ ਅੱਜ ਭੁੱਲ ਗਏ ਉਸਦੀ ਜਾਚ, ਧਰਤੀ ਤੇ ਲਹੂ ਵਸਿਆ ਕਬਰਾਂ ਪਈਆਂ ਰੋਣ, ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ, ਅੱਜ ਸਭੇ ਕੈਦੋ ਬਣ ਗਏ ਹੁਸਨ ਇਸ਼ਕ ਦੇ ਚੋਰ, ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਸ ਸ਼ਾਹ ਇੱਕ ਹੋਰ, ਅੱਜ ਆਖਾਂ ਵਾਰਸ ਸ਼ਾਹ ਨੂੰ ਤੂੰ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਹੋਰ, ਕੋਈ ਅਗਲਾ ਵਰਕਾ। ਵਾਹ ਵਾਹ ਰੂਪ ਜੀ, ਵਾਹ ਵਾਹ ਵਾਹ, ਇੱਕ ਤੇ ਸ਼ਾਇਰੀ ਖੂਬਸੂਰਤ, ਦੂਜਾ ਤੁਹਾਡਾ ਅੰਦਾਜ਼ ਬੜਾ ਖੂਬਸੂਰਤ ਹੈ। ਅੱਛਾ ਦੱਸੋ ਜੀ ਕੀ ਕਹਿ ਲੱਗੇ ਸੀ? ਨਹੀਂ ਮੈਂ ਮੈਨੂੰ ਤਾਂ ਮੈਂ ਇਹ ਕਹਿਣ ਲੱਗੀ ਸੀ ਕਿ ਮੈਂ ਜਦੋਂ ਪੜ੍ਹਦੀ ਫਿਰ ਮੈਂ ਵਿੱਚ ਕਿਤੇ ਗਵਾਚ ਜਾਂਦੀ ਹਾਂ,
कल भी मैं लाइव कर रही सी एक जगह ते टाइम लिमिट हुंदा ना तां मैं सारिआं नूं अपने दोस्तां नूं कहा होया सी मैं कहा वी मैनूं याद करा दिओ मैं इन्ने टाइम ते बंद करना है मैनूं किसे ने याद नहीं कराया मैं तां फिर हटना ही नहीं सीगा तां मैं फिर बार बार आने बहाने मैसेज करा मैनूं इंडिया दा टाइम देख के दसो किन्ना होया मैनूं इंडिया दा टाइम देख के दसो किन्ना होया मतलब फिर ओ करना सी मैनूं लगदा अद्धे घंटे दा लाइव सी जिहड़ा मैं घंटा पौने डेढ़ पौना घंटा करदी ਤੁਹਾਨੂੰ ਮੈਂ ਇੱਕ ਗੱਲ ਦੱਸਾਂ ਮੈਂ ਸ਼ਾਇਰ ਤੇ ਨਹੀਂ ਔਰ ਸ਼ਾਇਰੀ ਪੜ੍ਹਦਾ ਨਹੀਂ ਮੈਂ ਸ਼ਾਇਰੀ ਸੁਣਨਾ ਕਿਉਂਕਿ ਸ਼ਾਇਰੀ ਸੁਣਨ ਦਾ ਮਜ਼ਾ ਆਉਂਦਾ ਸ਼ਾਇਰੀ ਪੜ੍ਹਨ ਦਾ ਮਜ਼ਾ ਮੈਨੂੰ ਨਹੀਂ ਆਉਂਦਾ ਔਰ ਸ਼ਾਇਰੀ ਪੜ੍ਹਨਾ ਇੱਕ ਪੂਰਾ ਫਨ ਹੈ ਔਰ ਤੁਸੀਂ ਇਸ ਫਨ ਨੂੰ ਜਿਵੇਂ ਸੋਸ਼ਲ ਮੀਡੀਆ ਤੇ ਅਪਣਾਇਆ ਹੈ ਮੈਂ ਤੁਹਾਨੂੰ ਇੱਕ ਇਮਾਨਦਾਰੀ ਨਾਲ ਆਪਣੀ ਰਾਏ ਦੱਸਾਂ ਐਜ਼ ਅ ਸਟੂਡੈਂਟ ਆਫ ਸੋਸ਼ਲ ਮੀਡੀਆ ਕਿ ਤੁਸੀਂ ਰੋਲ ਮਾਡਲ ਹੋ ਪੋਇਟਰੀ ਤੁਹਾਨੂੰ ਵੇਖ ਕੇ ਬੜੀਆਂ ਬੜੀਆਂ ਖਵਾਤੀਨ ਮਾਸ਼ਾਅੱਲਾ ਉਹਨਾਂ ਨੇ ਵੀ ਆਗਾਜ਼ ਕੀਤਾ ਅੱਛੀ ਗੱਲ ਹੈ ਪਾਕਿਸਤਾਨ ਦੇ ਅੰਦਰ ਵੀ ਹਿੰਦੁਸਤਾਨ ਇੱਕ ਚੰਡੀਗੜ੍ਹ ਤੋਂ ਇੱਕ ਬੇਟੀ ਹੈ ਚੰਡੀਗੜ੍ਹ ਦੀ ਉਹ ਬੋਲਦੀ ਹੈ ਤੇ ਇਹ ਜਿਹੜੀ ਤਾਕਤ ਹੈ ਨਾ ਸ਼ਾਇਰੀ ਦੀ ਅਮਨ ਦੀ ਇਹਦੇ ਅੰਦਰ ਥੋਟ ਤੇ ਤੁਹਾਡੀ ਸ਼ਾਇਰੀ ਜਿਹੜੀ ਤੁਸੀਂ ਮੈਂ ਵੇਖਿਆ ਨੋਟ ਕੀਤਾ ਇਹਦੇ ਕ੍ਰਿਟਿਕ ਉਹ ਬੜੀ ਥੋਟ ਵਾਲੀ ਪੋਇਟਰੀ ਐਵੇਂ ਇੱਧਰ ਉੱਧਰ ਦੀ ਉਹ ਫਿਲਮੀ ਕਿਸਮ ਦੀ ਪੋਇਟਰੀ ਨਹੀਂ ਹੈ ਅੱਛਾ ਇਹ ਦੱਸੋ ਕਿ ਤੁਸੀਂ ਇੰਗਲੈਂਡ ਰਹਿੰਦੇ ਹੋ ਉੱਥੇ ਤੁਹਾਡਾ ਜ਼ਿਆਦਾ ਤਾਲੁਕ ਕਿਹੜੀ ਕਮਿਊਨਿਟੀ ਨਾਲ ਤੁਸੀਂ ਕਰੀਬ ਮਹਿਸੂਸ ਕਰਦੇ ਹੋ ਆਪਣੇ ਇਲਾਕੇ 'ਚ ਔਰ ਆਪਣੇ ਸ਼ਹਿਰ 'ਚ ਕਲਚਰਲੀ ਔਰ ਕੁਰਬਤ ਮਹਿਸੂਸ ਕਰਦੇ ਹੋ ਅਸਲ 'ਚ ਮਤਲਬ ਪਹਿਲਾਂ ਤਾਂ ਮੈਂ ਸਾਊਥ ਹੋਲ ਰਹਿੰਦੀ ਸੀ ਮੈਂ ਕਿੰਨਾ ਚਿਰ ਸਾਊਥ ਹੋਲ ਰਹੀ ਹਾਂ ਉੱਥੇ ਆਪਣੀ ਕਮਿਊਨਿਟੀ ਬਹੁਤ ਹਿੰਦੂ ਨੇ ਮੁਸਲਿਮ ਨੇ ਪੰਜਾਬੀ ਨੇ ਸਾਰੇ ਮਤਲਬ ਸਾਰੇ ਕਿਸਮ ਦੇ ਲੋਕ ਰਹਿੰਦੇ ਆ ਉੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਤਾਂ ਮਤਲਬ ਮੇਰੀਆਂ ਕਾਫੀ ਦੋਸਤ ਮੁਸਲਿਮ ਵੀ ਨੇਗੀਆਂ ਹਿੰਦੂ ਵੀ ਹੈਗੀਆਂ ਸਿੱਖ ਵੀ ਹੈਗੀਆਂ ਮਤਲਬ ਮੇਰਾ ਸਾਰਿਆਂ ਨਾਲ ਬਹੁਤ ਪਿਆਰ ਹੈ ਪਰ ਹੁਣ ਜਿਹੜੇ ਏਰੀਏ 'ਚ ਰਹਿੰਦੀ ਹਾਂ ਇਹ ਜ਼ਿਆਦਾਤਰ ਇੱਥੇ ਗੋਰੇ ਰਹਿੰਦੇ ਆ ਇੱਥੇ ਆਪਣੇ ਲੋਕੀ ਬਹੁਤ ਘੱਟ ਆ ਸੋ ਇੱਥੇ ਮੇਰੀ ਮਤਲਬ ਮੇਰਾ ਜੇ ਮੈਂ ਉੱਠ ਕੇ ਦੇਖਾਂ ਤਾਂ ਆਲੇ ਦੁਆਲੇ ਮੈਨੂੰ ਬਸ ਗੋਰੇ ਹੀ ਦੇਖਦੇ ਇੱਥੇ ਹੋਰ ਤਾਂ ਕੋਈ ਨਹੀਂ ਦੇਖਦਾ ਸੋ ਬਹਿਣਾ ਉੱਠਣਾ ਸੋ ਇਸ ਕਰਕੇ ਮੈਂ ਕੋਈ ਬਹੁਤਾ ਮੇਰੀ ਮੇਰੀ ਆਦਤ ਇਹ ਹੈ ਵੀ ਮੈਂ ਮਤਲਬ ਮੇਰੇ ਨਾਲ ਬਹੁਤ ਕੁਆਲਿਟੀ ਵਾਲੇ ਜਿਹੜੇ ਲੋਕ ਜੁੜੇ ਹੋਏ ਆ ਬਹੁਤ ਮੇਰਾ ਸਰਕਲ ਬਹੁਤ ਵੱਡਾ ਨਹੀਂ ਜਾਣ ਪਛਾਣ ਦਾ ਸਰਕਲ ਬਹੁਤ ਵੱਡਾ ਪਰ ਦੋਸਤੀ ਦਾ ਸਰਕਲ ਮੇਰਾ ਬਹੁਤ ਵੱਡਾ ਨਹੀਂ ਹੈ ਬਹੁਤ ਲਿਮਿਟਿਡ ਲੋਕ ਆ ਜਿਨ੍ਹਾਂ ਨਾਲ ਮੈਂ ਇਨ ਟੱਚ ਆ ਬਾਕੀ ਜਾਣ ਪਛਾਣ ਤਾਂ ਸਾਰੇ ਹੁੰਦੇ ਆ ਬੜੀ ਸੋਹਣੀ ਗੱਲ ਕੀਤੀ ਜੇ ਇਹ ਬੜੀ ਬੜੀ ਪ੍ਰੈਕਟੀਕਲ ਗੱਲ ਹੈ ਕਿਉਂਕਿ ਕੁਆਲਿਟੀ ਸਮਾਜੀ ਤਾਲੁਕ ਰੱਖਣਾ ਬੜੀ ਕੁਆਲਿਟੀ ਹੈ ਵੀ ਇੱਥੇ ਸਾਡੇ ਇੱਕ ਦੋਸਤ ਨੇ ਮੁਸ਼ਤਾਕ ਲਸ਼ਾਰੀ ਉਹ ਲੇਬਰ ਪਾਰਟੀ 'ਚ ਬੜੇ ਐਕਟਿਵ ਨੇ ਮੈਂ ਤੁਹਾਨੂੰ ਉਹਨਾਂ ਦਾ ਕੰਟੈਕਟ ਦਾਂਗਾ ਕੀਪ ਇਨ ਟੱਚ ਉਹ ਕਮਾਲ ਉਹ ਵੀ ਤੁਹਾਡੇ ਅੰਗਰ ਕਮਾਲ ਇਨਸਾਨ ਨੇ ਔਰ ਇੰਗਲੈਂਡ 'ਚ ਹੁਣ ਕਾਫੀ ਲੇਬਰ ਪਾਰਟੀ 'ਚ ਬੜੇ ਇੰਪੋਰਟੈਂਟ ਪੋਜੀਸ਼ਨਸ ਤੇ ਨੇ ਉਹ ਆਪਣੇ ਇਲਾਕੇ ਦੇ ਮੇਅਰ ਵੀ ਰਹੇ ਨੇ ਲੰਡਨ 'ਚ ਇਲੈਕਸ਼ਨ ਵੀ ਉਹਨਾਂ ਜਿੱਤੇ ਆ ਉਹ ਵੀ ਦੂਜੇ ਰੂਪ ਕਟਕਰ ਹੀ ਨੇ ਆਪਣੀ ਔਰ ਇਹ ਦੱਸੋ ਕਿ ਤੁਹਾਡੇ ਪਿਤਾ ਜੀ ਆਉਂਦੇ ਨੇ ਲੰਡਨ ਤੁਹਾਡੇ ਕੋਲ ਹਾਂਜੀ ਉਹ ਆ ਕੇ ਜਾਂਦੇ ਹੋ ਹਾਂ ਉਹ ਆ ਕੇ ਗਏ ਹੁਣ ਜਨਵਰੀ ਦੇ ਵਿੱਚ ਹੀ ਵਾਪਸ ਗਏ ਆ ਉਹ ਅੱਛਾ ਫਿਰ ਇੱਥੇ ਆ ਕੇ ਰਹਿੰਦੇ ਨੇ ਲੇਕਿਨ ਉਹ ਅਜੇ ਤੱਕ ਐਕਟਿਵਿਸਟ ਨੇ ਆਪਣੀ ਸਿਆਸੀ ਸਰਗਰਮੀਆਂ ਚੁੰਝੀ ਨੇ ਜੁੱਤੇ ਨੇ ਉਹ ਨਾ ਫਾਰੂਕ ਜੀ ਮੈਂ ਤਾਂ ਪਰੇਸ਼ਾਨ ਹੋ ਗਈ ਜਦੋਂ ਆਏ ਇੱਥੇ ਤਾਂ ਐਡੀਆਂ ਕਿਤਾਬਾਂ ਕਾਰਲ ਮਾਰਕਸ ਕੈਪੀਟਲ ਪਤਾ ਨਹੀਂ ਕਿੰਨਾ ਕੁਛ ਨਾਲ ਚੱਕ ਕੇ ਲਿਆਏ ਅਦਨੇ ਟੈਚੀ 'ਚ ਕੱਪੜੇ ਘੱਟ ਸੀ ਤੇ ਕਿਤਾਬਾਂ ਜ਼ਿਆਦਾ ਸੀ ਮਤਲਬ ਮੈਨੂੰ ਤਾਂ ਬਾਬੇ ਨਾਲ ਬੈਠਣ ਦਾ ਮੌਕਾ ਹੀ ਨਹੀਂ ਮਿਲਿਆ ਇੰਡੀਆ ਜਾਓ ਉਦੋਂ ਆਪ ਨੂੰ ਕਾਹਲੀ ਹੁੰਦੀ ਹੈ ਵੀ ਜਾਣਾ ਜਾਣਾ ਵਾਪਸ ਹਫਤਾ ਡੇਢ ਹਫਤਾ ਇੱਦਾਂ ਲੰਘ ਜਾਂਦਾ ਹੁਣ ਇੱਥੇ ਖੁੱਲੇ ਟਾਈਮ ਲਈ ਆਏ ਸੀ ਪਰ ਉਹ ਟਾਈਮ ਵੀ ਸਾਡਾ ਨਹੀਂ ਸੀਗਾ ਤਾਂ ਫਿਰ ਇੱਥੇ ਆ ਕੇ ਬਸ ਕਿਤਾਬਾਂ ਨੂੰ ਲੱਗੇ ਰਹੇ ਫਿਰ ਵਿੱਚ ਗਏ ਫਿਰ ਇੱਥੇ ਆਏ ਤਾਂ ਫਿਰ ਮੈਂ ਉਹਨਾਂ ਨੂੰ ਹੋਰ ਕਿਤਾਬਾਂ ਆਰਡਰ ਕਰਕੇ ਦਿੱਤੀਆਂ ਪੜ੍ਹਨ ਲਈ ਐਮਾਜ਼ਨ ਤੋਂ ਤਾਂ ਫਿਰ ਕਿਤਾਬਾਂ ਪੜ੍ਹ ਕੇ ਫਿਰ ਇੱਥੇ ਕੁਛ ਦੋਸਤ ਸੀ ਉਹਨਾਂ ਨੂੰ ਮਿਲਣਾ ਸੀ ਕੁਛ ਹੈਗੇ ਸੀ ਜਾਣਕਾਰ ਇਹਨਾਂ ਨਾਲ ਮਿਲ ਮੁਲ ਕੇ ਐਂਡ ਦੇ ਵਿੱਚ ਸਾਡੇ ਕੋਲ ਫੇਰ ਆਏ ਬਸ ਉਸ ਤੋਂ ਬਾਅਦ ਫੇਰ ਥੋੜੀ ਜਿਹੀ ਮੈਨੂੰ ਲੱਗਦਾ ਐਂਡ ਵਾਲੇ ਦਿਨ ਜਿੱਦਣ ਉਹਨਾਂ ਨੇ ਜਾਣਾ ਸੀ ਬਸ ਉਸ ਰਾਤ ਅਸੀਂ ਆਰਾਮ ਨਾਲ ਬਹਿ ਕੇ ਥੋੜੀਆਂ ਜਿਹੀਆਂ ਗੱਲਾਂ ਕੀਤੀਆਂ ਮਤਲਬ ਕੋਈ ਟਾਈਮ ਨਹੀਂ ਸੀ ਮਤਲਬ ਮੇਰੇ ਇੰਨਾ ਮੈਨੂੰ ਗੁੱਸਾ ਚੜਿਆ ਨਾ ਮੈਂ ਪਾਪਾ ਨੂੰ ਇੰਨਾ ਕੁਛ ਕਿਹਾ ਮੈਂ ਕਿਹਾ ਪਾਪਾ ਕੀ ਹੈ ਤੁਸੀਂ ਕਿਤਾਬਾਂ ਨੈਕਸਟ ਟਾਈਮ ਹੈ ਤੁਸੀਂ ਕਿਤਾਬੂ ਜੇ ਆਪਣੇ ਨਾਲ ਨਾ ਲੈ ਕੇ ਆਇਓ ਐਕਟਿਵਿਸਟ ਐਸੇ ਤਰ੍ਹਾਂ ਹੁੰਦੇ ਨੇ ਅੱਛਾ ਲੋਕ ਜਾਣਗੇ ਤੁਹਾਡੇ ਦੋ ਬੱਚੇ ਨੇ ਜੀ ਕੀ ਨਾਮ ਹੈ ਉਹਨਾਂ ਦਾ ਅਰਸ਼ੀਆ ਤੇ ਅਰਸ਼ਾਨ ਮੈਂ ਅਰਸ਼ੀਆ ਮੇਰੇ ਬੇਟੇ ਦਾ ਨਾਮ ਹੈ ਅਰਸ਼ਾਨ ਮੇਰੇ ਬੇਟੇ ਦਾ ਨਾਮ ਅਰਸ਼ੀਆ ਦਾ ਕੀ ਮਤਲਬ ਹੈ ਤੇ ਅਰਸ਼ਾਨ ਦਾ ਅਰਸ਼ੀਆ ਦਾ ਮਤਲਬ ਹੈਗਾ ਫੇਰੀ ਫਰੋਮ ਹੈਵਨ ਆਈ ਸੀ ਅੱਛਾ ਔਰ ਬੇਟੇ ਦਾ ਉਹਦਾ ਨਾਮ ਹੈ ਵਰਥ ਥਰੋਨ ਦਾ ਜਿਹੜਾ ਉਹਦੇ ਲਈ ਕਾਬਿਲ ਜਾਂ ਉਹਦੇ ਲਈ ਮਾਲਕ ਥਰੋਨ ਦਾ ਮਾਲਕ ਅਸਲ ਚ ਇਹਦੇ ਪਿੱਛੇ ਇਹ ਸਟੋਰੀ ਹੈ ਵੀ ਮੇਰਾ ਇੱਕੋ ਇੱਕ ਬ੍ਰਦਰ ਸੀ ਮੇਰੇ ਤੋਂ ਛੋਟਾ ਤੇ ਸਾਡਾ 7 ਸਾਲ ਛੋਟਾ ਸੀ ਮੇਰੇ ਤੋਂ
ਤੇ ਉਹਦੀ ਡੈਥ ਐਕਸੀਡੈਂਟ ਚ ਹੋ ਗਈ ਸੀ 2013 ਦੇ ਵਿੱਚ ਤੇ ਉਹਦਾ ਨਾਮ ਸੀ ਅਰਸ਼ਦੀਪ ਤਾਂ ਉਹਦੀ ਯਾਦ ਦੇ ਵਿੱਚ ਤਾਂ ਮਤਲਬ ਫਿਰ ਮੈਂ ਇਹਨਾਂ ਦੋਨਾਂ ਬੱਚਿਆਂ ਦੇ ਨਾਮ ਰੱਖੇ ਸੀਗੇ ਅਰਸ਼ੀਆ ਅਰਸ਼ਾਨ ਤੇ ਫਿਰ ਮੈਨੂੰ ਇਹ ਕਿ ਮੈਂ ਓਦਾਂ ਉਹਦੀ ਫੋਟੋ ਨੀ ਦੇਖਦੀ ਮੈਂ ਕੁਛ ਨੀ ਦੇਖਦੀ ਉਹਦਾ ਮਤਲਬ ਮੈਂ ਉਹ ਚੀਜ਼ਾਂ ਯਾਦ ਵੀ ਨੀ ਕਰਦੀ ਮਤਲਬ ਕਿੰਨਾ ਕੁਛ ਹੁੰਦਾ ਫਿਰ ਉਹੀ ਕਰਦੇ ਹੋ ਤਾਂ ਇਸ ਕਰਕੇ ਫਿਰ ਮੈਨੂੰ ਇਹ ਪਤਾ ਹੁੰਦਾ ਵੀ ਰੋਜ਼ ਵਨ ਆਰ ਦੀ ਅਦਰ ਵੇ ਮੈਂ ਉਹਨਾਂ ਦਾ ਨਾਮ ਤਾਂ ਉਹਦਾ ਲੈ ਹੀ ਲੈਣਾ ਨਾ ਸੋ ਇਸ ਕਰਕੇ ਮੈਂ ਕੁਛ ਨੀ ਦੇਖਦੀ ਫੋਟੋ ਨੀ ਦੇਖਦੀ ਚੇਤੇ ਨੀ ਕਰਦੀ ਸੋ ਏਦਾਂ ਮੈਂ ਦੋਨਾਂ ਬੱਚਿਆਂ ਦੇ ਨਾਮ ਅਰਸ਼ੀਆ ਤੇ ਅਰਸ਼ਾਨ ਰੱਖੇ ਸੀ ਉਹਦੀ ਮੈਮਰੀ ਚ ਬੜੇ ਪਿਆਰੇ ਨੇ ਮੈਂ ਉਹਨਾਂ ਦੀ ਤਸਵੀਰਾਂ ਦੇਖੀਆਂ ਨੇ ਬੜੇ ਪਿਆਰੇ ਨੇ ਅੱਛਾ ਦੱਸੋ ਕਿ ਤੁਹਾਨੂੰ ਅਜੇ ਤੱਕ ਤੁਸੀਂ ਗੁਰਮੁਖੀ ਚ ਪੜ੍ਹਦੇ ਹੋ ਉਰਦੂ ਸ਼ਾਹਮੁਖੀ ਚ ਨਹੀਂ ਪੜ੍ਹਨੀ ਆਉਂਦੀ ਫਿਰ ਤੁਸੀਂ ਉਹਨੂੰ ਰੋਮਨ ਚ ਕਰਵਾਉਂਦੇ ਹੋ ਕਨਵਰਟ ਹਾਂਜੀ ਹਾਂਜੀ ਤਾਂ ਹੁੰਦਾ ਵੀ ਕਈ ਹੈਗੇ ਜਿੱਦਾਂ ਤਾਰਿਕ ਗੁਜਰ ਜੀ ਨੇ ਉਸ ਉਹ ਲਿਖ ਲੈਂਦੇ ਲਿਖ ਪੜ੍ਹ ਲੈਂਦੇ ਆ ਗੁਰਮੁਖੀ ਹਾਂਜੀ ਉਹ ਜਾਣਦੇ ਨੇ ਰੋਮਨ ਚ ਭੇਜਦਾ ਸੀ ਫਿਰ ਮੈਂ ਉਹਨੂੰ ਆਡੀਓ ਬਣਾ ਕੇ ਕਈ ਕਵੀਆਂ ਨੂੰ ਵਾਪਸ ਭੇਜਦੀ ਸੀ ਵੀ ਚੈੱਕ ਕਰੋ ਮੈਂ ਸਹੀ ਬੋਲਿਆ ਜਾਂ ਤੁਸੀਂ ਮੈਨੂੰ ਬੋਲ ਕੇ ਫਿਰ ਮੈਂ ਪੰਜਾਬੀ ਚ ਲਿਖਣਾ ਗੁਰਮੁਖੀ ਚ ਪਰ ਹੁਣ ਇਹ ਆ ਕਿ ਕਈ ਹੁਣ ਕਈ ਚੀਜ਼ਾਂ ਕਰਕੇ ਟਾਈਮ ਥੋੜਾ ਘੱਟ ਹੋ ਗਿਆ ਮੇਰੇ ਕੋਲੇ ਤਾਂ ਫਿਰ ਮੈਂ ਕਹਿੰਦੀ ਹੁੰਦੀ ਆ ਵੀ ਤੁਸੀਂ ਜੇ ਮੈਨੂੰ ਭੇਜਣੀ ਆ ਤਾਂ ਪਲੀਜ਼ ਮੈਨੂੰ ਗੁਰਮੁਖੀ ਚ ਭੇਜਿਆ ਕਰੋ ਰੋਮਨ ਚ ਵੀ ਨਾ ਭੇਜੋ ਕਿ ਰੋਮਨ ਚ ਤੁਸੀਂ ਮੈਨੂੰ ਭੇਜੋਗੇ ਮੈਨੂੰ ਸਾਰਾ ਕੰਮ ਫੇਰ ਕਰਨਾ ਪੈਣਾ ਉਹਦੇ ਤੇ ਮੇਰੇ ਕੋਲ ਟਾਈਮ ਇੰਨਾ ਹੁਣ ਹੈ ਨੀਗਾ ਤਾਂ ਏਦਾਂ ਹੀ ਹਾਲੇ ਪਿੱਛੇ ਜੇ ਇੱਕ ਜਨਾਬ ਸੀ ਮੇਰੇ ਨਾਲ ਗੁੱਸੇ ਹੋ ਗਏ ਉਹਨਾਂ ਨੇ ਮੈਨੂੰ ਉਰਦੂ ਚ ਭੇਜਿਆ ਤਾਂ ਆਪਣੀ ਕਵਿਤਾ ਭੇਜੀ ਤਾਂ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਤੁਸੀਂ ਕਹਿੰਦੇ ਤੈਨੂੰ ਰੋਮਨ ਚ ਭੇਜਦਾ ਮੈਂ ਕਿਹਾ ਨਹੀਂ ਤੁਸੀਂ ਮੈਨੂੰ ਰੋਮਨ ਚ ਨਾ ਭੇਜੋ ਤੁਸੀਂ ਕਿਸੇ ਜਾਣਕਾਰ ਦੇ ਕੋਲੋਂ ਪੰਜਾਬੀ ਚ ਗੁਰਮੁਖੀ ਚ ਕਰਵਾ ਕੇ ਭੇਜ ਦਿਓ ਕਿਉਂਕਿ ਮੇਰੇ ਲਈ ਬਹੁਤ ਔਖਾ ਹੁੰਦਾ ਸਾਡੇ ਆਲੇ ਪਾਸੇ ਦੇ ਵੀ ਕੁਛ ਹੈਗੇ ਇੱਕ ਵਾਰ ਇੱਕ ਇੱਧਰਲੇ ਵੀ ਇੰਸੀਡੈਂਟ ਇੱਦਾਂ ਹੋਇਆ ਵੀ ਇੱਕ ਜਨਾਬ ਸੀ ਯੰਗ ਜਿਹਾ ਮੁੰਡਾ ਸੀ ਤਾਂ ਉਹਨੇ ਮੈਨੂੰ ਕਿਹਾ ਜੀ ਤੁਸੀਂ ਕਵਿਤਾ ਕਿਉਂਕਿ ਪਹਿਲਾਂ ਮੈਂ ਬਿਗਨਿੰਗ ਚ ਤਾਂ ਮੈਂ ਪੜ੍ਹਦੀ ਸੀ ਮੈਂ ਕਹਿੰਦੀ ਸੀ ਮੈਨੂੰ ਭੇਜ ਦਿਓ ਮੈਂ ਸਾਰਾ ਮਤਲਬ ਬਾਰਡਰ ਚੱਕੇ ਹੋਏ ਸੀ ਮੈਂ ਕਿਹਾ ਭੇਜ ਦਿਓ ਤੁਸੀਂ ਮੈਨੂੰ ਕਵਿਤਾ ਵਾ ਮੈਂ ਆਪੇ ਹੈਂਡਲ ਕਰੂੰਗੀ ਹਨਾ ਤਾਂ ਉਹਨਾਂ ਨੇ ਮੈਨੂੰ ਭੇਜੀ ਕਵਿਤਾ ਤਾਂ ਉਹਦਾ ਉਹ ਇੱਦਾਂ ਸੀ ਵੀ ਬਣ ਜਾਓ ਵਿਚੋਲਾ ਕੋਈ ਯਾਰੋ ਮੇਰੇ ਯਾਰ ਦਾ ਏਦਾਂ ਦੀ ਕਵਿਤਾ ਇਹ ਕੁਛ ਜੇ ਮੈਂ ਪੜ੍ਹਨਾ ਆ ਤਾਂ ਮਤਲਬ ਮੈਂ ਤਾਂ ਨੀ ਪੜ੍ਹ ਸਕਦੀ ਏਦਾਂ ਦਾ ਕੁਛ ਤਾਂ ਫਿਰ ਮੈਂ ਕਿਹਾ ਤੁਸੀਂ ਏਦਾਂ ਕਰੋ ਤੁਸੀਂ ਮੇਰੀ ਪ੍ਰੋਫਾਈਲ ਤੇ ਜਾਓ ਤੁਸੀਂ ਦੇਖੋ ਕਿ ਮੇਰੀਆਂ ਜਿਹੜੀਆਂ ਵੀਡੀਓਜ਼ ਨੇ ਮੈਂ ਉਹਦੇ ਚ ਜਿਹੜਾ ਮੈਟਰ ਆ ਉਹ ਕੀ ਹੈ ਉਹ ਕਿੱਦਾਂ ਦਾ ਮੈਟਰ ਹੈ ਜਿਹੜਾ ਮੈਂ ਚੂਜ਼ ਕਰਦੀ ਹਾਂ ਨਾ ਤਾਂ ਫਿਰ ਉਹਨਾਂ ਨੇ ਕਿਹਾ ਤਾਂ ਫਿਰ ਮਤਲਬ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਦੀ ਪੜ੍ਹੀ ਨਹੀਂ ਸੀ ਸੋ ਇਹ ਮਤਲਬ ਇਹੋ ਜਿਹੇ ਲੋਕ ਮੇਰੇ ਕਹਿਣ ਤੋਂ ਭਾਵ ਕਿ ਹਰ ਪਾਸੇ ਨੇ ਸਾਰੇ ਕਿਤੇ ਵੀ ਹੋ ਸਕਦੇ ਬਰਾਬਰ ਹੈ ਅੱਛਾ ਦੱਸੋ ਕਿ ਤੁਹਾਨੂੰ ਆਪਣਾ ਦਿੱਲੀ ਚੋਂ ਰੇਡੀਓ ਜਾਂ ਮੀਡੀਆ ਜਾਂ ਸੋਸ਼ਲ ਮੀਡੀਆ ਤੁਹਾਡੀ ਪੋਇਟਰੀ ਤੋਂ ਜਿਵੇਂ ਇੰਗਲੈਂਡ ਮੈਂ ਦੇਖਿਆ ਤੁਹਾਡੀ ਤੁਹਾਡੇ ਉੱਤੇ ਤੁਹਾਡੀ ਪੋਇਟਰੀ ਤੋਂ ਔਰ ਤੁਹਾਡੇ ਸੋਸ਼ਲ ਮੀਡੀਆ ਵਿੱਚ ਐਕਟਿਵ ਹੋਣ ਤੋਂ ਇੰਪ੍ਰੈਸ ਹੋ ਕੇ ਤੁਹਾਡੇ ਟੈਲੈਂਟ ਤੋਂ ਤੁਹਾਨੂੰ ਫਿਲਮ ਵਿੱਚ ਲਿਆ ਇਸੇ ਤਰ੍ਹਾਂ ਹਿੰਦੁਸਤਾਨ ਦੇ ਅੰਦਰ ਦਿੱਲੀ ਦੇ ਅੰਦਰ ਪੰਜਾਬ ਦੇ ਅੰਦਰ ਉੱਥੇ ਦਾ ਮੀਡੀਆ ਮੇਨ ਸਟ੍ਰੀਮ ਔਰ ਸੋਸ਼ਲ ਮੀਡੀਆ ਦੇ ਲੋਕਾਂ ਨੇ ਵੀ ਕੋਈ ਰਾਬਤਾ ਕੀਤਾ ਪੋਇਟਰੀ ਵਾਸਤੇ ਜਾਂ ਕੋਈ ਆਈ ਸੀ ਕੱਲ ਕੱਲ ਹੋਈ ਹੈ ਆਪਣੇ ਬੰਬੇ ਬੇਸਡ ਹੈਗੇ ਨੇ ਉਹ ਆਪਣੇ ਪੰਜਾਬੀ ਆਪਣਾ ਹਿੰਦੀ ਕਵਿਤਾ ਦਾ ਚਲਾਉਂਦੇ ਆ ਉਹ ਤਾਂ ਪੰਜਾਬੀ ਸਟੂਡੀਓ ਵਾਲੇ ਤੁਸੀਂ ਨਹੀਂ ਦੇਖਿਆ ਲਾਈਵ ਤਾਂ ਉਹ ਪੰਜਾਬੀ ਸਟੂਡੀਓ ਵਾਲੇ ਨੇ ਉਹਨਾਂ ਨੇ ਮੈਨੂੰ ਲੱਗਦਾ ਉਹੀ ਨੇ ਜਿਨ੍ਹਾਂ ਨੇ ਮੈਨੂੰ ਕੰਟੈਕਟ ਕੀਤਾ ਕਿ ਤੂੰ ਸਾਡੇ ਪੇਜ ਦੇ ਉੱਤੇ ਲਾਈਵ ਆ ਵੀ ਤਾਂ ਅੱਜ ਤੱਕ ਮੈਂ ਕਹਿੰਦੀ ਹਾਂ ਕਿ ਕਾਸ਼ ਇਹਨਾਂ ਟੂ ਬੀ ਓਨੈਸਟ ਕਿ ਜਿੰਨਾ ਮਤਲਬ ਕਿ ਮੈਨੂੰ ਲੱਗਦਾ ਵੀ ਮੇਰੇ ਨਾਲ ਤੁਹਾਡੇ ਪਾਕਿਸਤਾਨ ਵਾਲੇ ਕਈ ਦੋਸਤ ਹੈਗੇ ਜ਼ਾਫਰਾਨ ਚੈਚੀ ਜੀ ਹੋਰ ਕਾਫੀ ਹੈਗੇ ਜਿਨ੍ਹਾਂ ਨੇ ਕਿਹਾ ਕਿ ਤੁਸੀਂ ਲਾਈਵ ਆਓ ਇੱਕ ਹੋਰ ਛੋਟੀ ਜਿਹੀ ਬੱਚੀ ਹੈ ਤਾਂ ਉਹ ਮੇਰੇ ਨਾਲ ਇੱਕ ਵਾਰ ਲਾਈਵ ਆਈ ਸੀ ਤਾਂ ਮਤਲਬ ਤੁਹਾਡੇ ਵਾਲਿਆਂ ਨੇ ਇਸ ਚੀਜ਼ ਨੂੰ ਹਿੰਮਤ ਕੀਤੀ ਆ ਕਿ ਹਾਂ ਵੀ ਚਲੋ ਆਪਾਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਈਏ ਹਨਾ ਇਹ ਅੱਗੇ ਆਉਣੀ ਚਾਹੀਦੀ ਹੈ ਚੀਜ਼ ਹਨਾ ਵੀ ਪੋਇਟਰੀ ਜਿਹੜੀ ਹੈਗੀ ਆ ਸਾਡੀ ਜ਼ੁਬਾਨ ਹੈ ਜਿਹੜਾ ਸਾਰਾ ਕੁਛ ਹੀ ਸਾਡਾ ਅੱਗੇ ਆਉਣਾ ਚਾਹੀਦਾ ਪਰ ਮੈਨੂੰ ਲੱਗਦਾ ਨੀ ਮੈਨੂੰ ਇਹ ਚੀਜ਼ ਤੋਂ ਮਤਲਬ ਬਹੁਤ ਇਸ ਗੱਲ ਦਾ ਦੁੱਖ ਵੀ ਆ ਤੇ ਮਤਲਬ ਮੈਂ ਮਾਯੂਸ ਵੀ ਹਾਂ ਇਸ ਚੀਜ਼ ਤੋਂ ਵੀ ਸਾਡੇ ਵਾਲੇ ਪਾਸੇ ਵਾਲਿਆਂ ਨੇ ਕੋਈ ਇੰਨਾ ਖਾਸ ਕੀਤਾ ਨੀਗਾ ਵੀ ਏਦਾਂ ਦੀ ਕੋਈ ਚੀਜ਼ ਅੱਗੇ ਆਵੇ ਜਾਂ ਕੁਛ ਵੀ ਇਹ ਆ ਕਿ ਫੇਸਬੁੱਕ ਤੇ ਜਦੋਂ ਮੈਂ ਪਾਉਣੀ ਆ ਸ਼ੇਅਰ ਜ਼ਰੂਰ ਹੁੰਦੇ ਆ ਲੋਕੀ ਫੇਸਬੁੱਕ ਤੇ ਸ਼ੇਅਰ ਕਰਦੇ ਜੇ ਮੈਂ ਯੂਟਿਊਬ ਤੇ ਪਾਵਾਂ ਤਾਂ ਯੂਟਿਊਬ ਤੇ ਤਾਂ ਘੱਟ ਵੱਧ ਕੋਈ ਸ਼ੇਅਰ ਕਰਦਾ
ਫੇਸਬੁੱਕ ਤੇ ਤਾਂ ਸ਼ੇਅਰ ਹੋ ਜਾਂਦੇ ਆ ਤੇ ਪਰ ਕੋਈ ਖਾਸ ਫੀਡਬੈਕ ਨਹੀਂ। ਆਈ ਸੀ ਤੇ ਪਾਕਿਸਤਾਨ ਕਿਦੋਂ ਆਣਾ ਹੈ? ਪਾਕਿਸਤਾਨ ਮੇਰਾ ਆਉਣ ਨੂੰ ਤਾਂ ਬਹੁਤ ਦਿਲ ਕਰਦਾ ਪਰ ਮੈਨੂੰ ਹੁਣ ਇਹ ਹੈ ਕਿ ਮੇਰੀ ਮੈਂ ਇਹ ਥੋੜੀ ਪ੍ਰੋਬਲਮ ਹੈ ਕਿ ਜਦੋਂ ਬੱਚਿਆਂ ਨੂੰ ਛੁੱਟੀਆਂ ਹੋਣਗੀਆਂ ਮੈਂ ਸਿਰਫ ਉਦੋਂ ਆ ਸਕਦੀ ਹਾਂ। ਬਸ ਆਉਣਾ ਜ਼ਰੂਰ ਹੈ, ਸਰਦੀਆਂ ਵਿੱਚ ਠੰਡੇ ਮੌਸਮ ਵਿੱਚ ਆਉਣਾ ਜਾਂ ਬਹਾਰ ਤੇ ਗਰਮੀਆਂ ਵਿੱਚ ਨਹੀਂ ਆਉਣਾ? ਨਹੀਂ ਨਹੀਂ ਗਰਮੀਆਂ ਚ ਨਹੀਂ ਹੁੰਦੀ ਤੇ ਮੈਂ ਹਾਂ ਮੈਂ ਨਹੀਂ ਮੈਂ ਮੇਰੇ ਮੇਰੇ ਹੈਗਾ ਬਕਟ ਲਿਸਟ ਦੇ ਵਿੱਚ ਕਿ ਮੈਂ ਜਾਣਾ ਤਾਂ ਹੈਗਾ ਕਿਉਂਕਿ ਮਤਲਬ ਉੱਥੇ ਬਹੁਤ ਹੁਣ ਪਿਆਰੇ ਪਿਆਰੇ ਸਾਰੇ ਬਹੁਤ ਪਿਆਰੇ ਦੋਸਤ ਬਣੇ ਬਹੁਤ ਵਧੀਆ ਰਿਸ਼ਤੇ ਬਣ ਗਏ ਆ ਸਾਰਿਆਂ ਨਾਲ ਤੇ ਮੈਨੂੰ ਚਾਹ ਤਾਂ ਬਹੁਤ ਹੈ। ਮਤਲਬ ਮੈਨੂੰ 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 ਜ਼ਿਆਦਾ ਚਾਹ ਇਸ ਗੱਲ ਦਾ ਕਿ ਮੈਂ ਪਿੰਡਾਂ ਚ ਜਾਣਾ, ਮੈਨੂੰ ਪਤਾ ਨੀ ਕਿਉਂ ਬਸ ਕਿਹੜੇ ਇਲਾਕੇ ਦਾ ਕਿਹੜੇ ਇਲਾਕੇ ਦਾ ਜ਼ਿਆਦਾ ਚਾਹ ਹੈ ਪੰਜਾਬ ਵਿੱਚ ਪਾਕਿਸਤਾਨ ਦੇ? ਮੈਨੂੰ ਐਸ ਸੱਚ ਬਹੁਤ ਜ਼ਿਆਦਾ ਤਾਂ ਨਹੀਂ ਪਤਾ ਪਰ ਮੈਨੂੰ ਇਹ ਪਤਾ ਮੈਂ ਇਹ ਦੇਖਣਾ ਵੀ ਜਿਹੜੇ ਸਾਡੇ ਪੰਜਾਬ ਵਾਲੇ ਪਿੰਡ ਹੈ ਤੇ ਪਾਕਿਸਤਾਨ ਵਾਲੇ ਪਿੰਡ ਹੈ ਇੱਕੋ ਜਿਹੇ ਹੈ ਕਿ ਮਤਲਬ ਕੀ ਡਿਫਰੈਂਸ ਹੈ ਵੀ ਓਦਾਂ ਹੀ ਹੈ ਸਾਰਾ ਕੁਛ ਤੇ ਤਾਂ ਇਹ ਸਾਰਾ ਕੁਛ ਦੇਖਣਾ ਫਿਰ ਮਤਲਬ ਸਾਰਾ ਕੁਛ ਦੇਖਣਾ ਸਾਰਾ ਕੁਛ ਦੇਖਣਾ ਲਾਹੌਰ ਦੇਖਣਾ ਸਾਰੇ ਪਾਸੇ ਦੇਖਣਾ ਕਿ ਜਿੱਦਾਂ ਹੁਣ ਸਾਡਾ ਪਟਿਆਲਾ ਆ ਉੱਥੇ ਜਿਹੜੀਆਂ ਦੁਕਾਨਾਂ ਸਾਰਾ ਕੁਛ ਉਹ ਓਦਾਂ ਦਾ ਜਿਹੜਾ ਉੱਥੇ ਲਾਹੌਰ ਚ ਵੀ ਓਦਾਂ ਦਾ ਹੀ ਹੋਊਗਾ ਤਾਂ ਮਤਲਬ ਬਹੁਤ ਕੁਛ ਦੇਖਣਾ। ਅੱਛਾ ਤੁਸੀਂ ਮੈਂ ਚੁੱਕੇ ਇਸੇ ਤਰ੍ਹਾਂ ਹਿੰਦੁਸਤਾਨ ਜਾਂਦਾ ਸਾਂ ਤੇ ਪੰਜਾਬ ਵੀ ਜਾਂਦਾ ਸਾਂ ਹਰਿਆਣੇ ਵੀ ਤੇ ਮੇਰਾ ਵੀ ਇਹੀ ਇਸ਼ਤਿਆਕ ਸੀ ਔਰ ਮੇਰੇ ਬਲਕਿ ਜਿਹੜੇ ਮਹਾਜਰ ਉੱਥੋਂ ਆਏ ਮਤਲਬ ਸਰਗੋ ਦਾ ਬਰਤਨ ਸਟੋਰ ਜਿਹੜਾ ਕੋਈ ਸਰਗੋ ਦੇ ਤੋਂ ਆਇਆ ਤੇ ਉਹਨੂੰ ਮੈਂ ਦੇਖਿਆ ਕਰੋਲ ਬਾਗ ਵਿੱਚ। ਤੁਸੀਂ ਅਗਰ ਪਾਕਿਸਤਾਨ ਜਾਓਗੇ ਤੇ ਅੰਬਾਲਾ ਸਟੋਰ ਤੁਹਾਨੂੰ ਪਟਿਆਲਾ ਸਟੋਰ ਪਟਿਆਲਾ ਸ਼ੂਜ਼ ਇਹੋ ਜਿਹੀ ਚੀਜ਼ਾਂ ਮਿਲਣਗੀਆਂ ਔਰ ਪੰਜਾਬ ਵਿੱਚ ਤਾਂ ਕੋਈ ਫਰਕ ਨਹੀਂ ਮਿਲੇਗਾ। ਰਹਿਣ ਸਹਿਣ ਉਸੇ ਤਰ੍ਹਾਂ ਹੈ ਔਰ ਇਨਸਾਨ ਦਾ ਸੋਚਣ ਦਾ ਅੰਦਾਜ਼ ਵੀ ਉਸੇ ਤਰ੍ਹਾਂ ਹੈ। ਜੀ ਜੀ ਕੀ ਕਹਿ ਰਹੇ ਸੀ? ਇੱਕ ਸੋਚੀ ਹੋਈ ਆ ਨਾ ਕਿ ਜਿਹੜੀ ਮੈਂ ਪਾਕਿਸਤਾਨ ਤੋਂ ਲੈ ਕੇ ਆਉਣੀ ਆ ਉਹ ਮੈਂ ਸੋਚੀ ਹੋਈ ਹਾਂਡੀ ਲੈ ਕੇ ਆਉਣੀ ਆ ਮਿੱਟੀ ਦੀ ਤਾਂ ਉਹ ਮੈਂ ਦਾਂਗਾ ਮੇਰੇ ਜਿੰਮੇ ਹੋ ਗਈ। ਸਭ ਤੋਂ ਅੱਛੀ ਹਾਂਡੀ ਜਿਹੜੀ ਹੈ ਨਾ ਖੁਸ਼ਾਬ ਦੀ ਹੁੰਦੀ ਹੈ, ਯਾਦ ਰੱਖ ਲੈਣਾ। ਖੁਸ਼ਾਬ ਦਾ ਕੜਾ ਔਰ ਹਾਂਡੀ ਇਹ ਆਪਣੀ ਤਰਜ਼ ਦਾ ਆਪ ਹੀ ਕੜਾ ਹੈ, ਇਹ ਕਮਾਲ ਦਾ ਕੜਾ ਹੈ। ਕਿਉਂਕਿ ਮੇਰੇ ਘਰ ਵਿੱਚ ਮੇਰੀ ਵਾਲਦਾ ਅਜੇ ਵੀ ਹਾਂਡੀ ਚ ਖਾਣਾ ਪਕਾਉਂਦੇ ਨੇ, ਮੇਰੀਆਂ ਭੈਣਾਂ ਅਮਰੀਕਾ ਚ ਨੇ ਡਾਕਟਰ, ਉਹ ਸ਼ੌਕੀਆ ਹਾਂਡੀਆਂ ਲੈ ਕੇ ਜਾਂਦੇ ਨੇ। ਮੈਂ ਇੱਥੇ ਤੁਰਕੀ ਚ ਹਾਂ ਅੱਜ ਕੱਲ ਤੇ ਮੈਂ ਇੱਥੇ ਖੈਰ ਇੱਥੇ ਮੈਂ ਇੱਥੇ ਦੀ ਹਾਂਡੀ ਲੱਭ ਲਈ ਸੀ ਚੁੱਕਿਆ ਤੇ ਕੋਈ ਕਲਚਰ ਮਿਲਦਾ ਤੇ ਹਾਂਡੀ ਸਾਡੇ ਘਰ ਚ ਅਜੇ ਤੱਕ ਮੇਰੀ ਅੰਮੀ ਅਜੇ ਤੱਕ ਮੇਰੀ ਜਿਹੜੀ ਵਾਲਦਾ ਨੇ ਮੇਰੀ ਮਦਰ ਉਹ ਹਾਂਡੀ ਚ ਖਾਣਾ ਪਕਾਉਂਦੇ ਨੇ। ਹਾਂਡੀ ਤੇ ਪੱਕੀ ਹੋ ਗਈ ਔਰ ਇਹਨੂੰ ਮੇਰਾ ਬਹੁਤ ਪਿਆਰ ਉਹ ਬਸ ਦੇਖਣਾ ਹੈ ਕਿ ਕੀ ਹੋ ਰਿਹਾ ਚਲੋ ਖਾਣ ਦੇ ਲਈ। ਚਲੋ ਅੱਛਾ ਦੱਸੋ ਸਭ ਤੋਂ ਜ਼ਿਆਦਾ ਜਿੰਨੇ ਜਿਸ ਖਾਸ ਸ਼ੇਰ ਨੇ ਤੁਹਾਨੂੰ ਇੱਕਦਮ ਦਿਲ ਚ ਕੀਤਾ ਹੋਏ ਕੋਈ ਸੁਣਿਆ ਹੋਏ ਉਹ ਕਿਹੜਾ ਸ਼ੇਰ ਨੇ ਕੋਈ ਐਸਾ ਇੱਕ ਅਦਾ ਸ਼ੇਰ ਕੇ ਕਵਿਤਾ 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 ਦੀ ਜੇ ਮੈਂ ਗੱਲ ਕਰਾਂ ਤਾਂ ਬਹੁਤ ਕਈ ਕਵੀ ਨੇ ਮਤਲਬ ਮੈਨੂੰ ਪਰਸਨਲੀ ਤਾਰਕ ਗੁੱਜਰ ਜੀ ਬਹੁਤ ਪਸੰਦ ਨੇ, ਮੈਨੂੰ ਲੋਕਰਾਜ ਜੀ ਦੀ ਕਵਿਤਾ ਬਹੁਤ ਪਸੰਦ ਹੈ, ਮੈਨੂੰ ਮੱਖਣ ਸਿੰਘ ਮਾਨ ਜੀ ਦੀ ਕਵਿਤਾ ਬਹੁਤ ਪਸੰਦ ਹੈ, ਦਰਸ਼ਨ ਖਟਕਰ ਜੀ ਦੀ ਕਵਿਤਾ ਬਹੁਤ ਪਸੰਦ ਹੈ, ਉਹ ਤਾਂ ਸਾਡੇ ਘਰ ਦੇ ਨੇ, ਪਾਸ਼ ਦੀ ਕਵਿਤਾ ਬਹੁਤ ਪਸੰਦ ਹੈ। ਸੋ ਏਦਾਂ ਕਾਫੀ ਨੇ ਜਿਹੜੇ ਮੈਨੂੰ, ਸੁਰਜੀਤ ਪਾਤਰ ਜੀ ਦੀ ਬਹੁਤ ਪਸੰਦ ਹੈ, ਤਾਂ ਮੈਨੂੰ ਏਦਾਂ ਕਾਫੀ ਨੇ ਜਿਹਨਾਂ ਦੀ ਪਸੰਦ ਹੈ। ਮੈਂ ਇੱਕ ਦਰਖਾਸਤ ਕਰਾਂਗਾ, ਮੈਨੂੰ ਕਾਮਰੇਡ ਦਰਸ਼ਨ ਖਟਕਰ ਜੀ ਦੀ ਪੋਇਟਰੀ ਸੁਣਾਓ ਤੇ ਫਿਰ ਅਸੀਂ ਗੁਫ਼ਤਗੂ ਕਲੋਜ਼ ਅਪ ਕਰਾਂਗੇ ਉਹਨਾਂ ਦੇ ਨਾਲ। ਉਹਨਾਂ ਦੀ ਉਹਨਾਂ ਦੀ ਰਚਨਾ ਜਿਹੜੀ ਹੈਗੀ ਆ ਉਹ ਭਰੂਣ ਹੱਤਿਆ ਦੇ ਉੱਤੇ ਆ, ਫੀਮੇਲ ਫੈਟੀਸਾਈਡ ਮੈਂ ਕੱਲ ਵੀ ਕੀਤੀ ਸੀ ਤਾਂ ਉਹ ਤਰਨਮ ਚ ਮੈਂ ਤੁਹਾਨੂੰ ਉਹ ਸੁਣਾ ਦਿੰਦੀ। ਬਿਲਕੁਲ ਉਹ ਸੁਣਾਓ। ਵੈਲਕਮ। ਤੇਰੇ ਵੀ ਹੈ ਪਰ ਕੌਣ ਕਹੇ ਕੇ, ਤੇਰੇ ਵੀ ਹੈ ਪਰ ਕੌਣ ਕਹੇ ਕੇ, ਤੀਸਰੇ ਤੇ ਇੱਕ ਕਰਜ਼ ਨਹੀਂ, ਮੁਕਰੇ ਕੌਣ ਕੇ ਤਹਿਜ਼ੀਬਾਂ ਨੂੰ, ਮੁਕਰੇ ਕੌਣ ਕੇ ਤਹਿਜ਼ੀਬਾਂ ਨੂੰ, ਸਦੀਆਂ ਤੋਂ ਇਹ ਮਰਜ਼ ਨਹੀਂ, ਤਿਰ ਵੀ ਹੈ ਪਰ ਕੌਣ ਕਹੇ ਕੇ, ਥਾਣੇ ਅੰਦਰ ਵਿੱਚ ਕਚਹਿਰੀ ਅਖਬਾਰਾਂ ਦੇ ਪੰਨਿਆਂ ਤੇ, ਕੁੱਕ ਦੇ ਅੰਦਰ ਕਤਲ ਜੋ ਹੋਇਆ,
कुख दे अंदर कत्ल जो होया ओह किधरे भी दर्ज नहीं तेरे भी है पर कौन कहे के तेरे भी है पर कौन कहे के। वाह वाह रूप जी बहुत शुक्रिया बहुत मजा आया तुहाडे पिता जी दी पोइट्री दा कमाल है और तुहाडा भी कमाल है और बड़ी फिलोसॉफिकल अवामी पोइट्री है ते मैं तुहाडा बहुत शुक्रिया अदा करना जिउंदे रहो बच्चियां नू बहुत प्यार और ऐसे तरह इंसानियत दा परचम जिहड़ा झंडा बुलंद करते रखो। बिल्कुल थैंक यू सो मच फारूक जी बहुत प्यारा लगा शुक्रिया रब रखा धन्यवाद रब रखा धन्यवाद।